वाहे गुरु जी का खालसा, वाहे गुरु जी की फतेह। परम सम्मान योग चवर शतर तख्त दे मालक गुरता गद्दी दे तख्त सुभाए मान प्रगट गुरां की देह प्रताख हार तन तन सतगुरु श्री गुरु ग्रंथ साहिब महाराज जी की परम पवित्र सत संगत हजूरी दे अंदर नामे पातशाह तन तन श्री गुरु तेग बहादुर साहिब महाराज जी दे महान पावन पवित्र भजन बंदगी अस्थान तप अस्थान गुरुद्वारा श्री भोरा साहिब जी पातशाही नौवीं विखे अमृत वेले दे समय तो सजे हुए दीवाना विच हाजरियां भर के लाहा प्राप्त कर रहे गुरु प्यारी खालसा साध संगत जी साहबां दी बख्शिश हुई है। जिवें बाहर मीह पै रहा है इवें गुरां दे दरबार दे विच नाम बाणी अमृत कीर्तन दा मीह पै रहा है। जिवें उस मीह दे नाल धरती जिहड़ी खेड़े विच आउंदी है जिन्हां दी बुद्ध रूपी धरती ते गुरबाणी कथा कीर्तन पाठ रूपी वर्खा हो जावे उन्हां दी बुद्धि जो कई जन्मां दी बेमुख होण रूपी खुशक होई है सतगुरु साहिब जी दी बाणी उन्हां दे बुद्धि दी मत दी खुशकी चक दिंदी है ते अंदर शुभ गुण पैदा होंदे ने। आओ गरीब नवाज सतगुरु साहिब जी कृपा कर रहे ने बाणी उचर है साध जन म्यों चले झरने नूर अरसों कुरसों झटी है सचखंड तो महाराज साहिब दे गुरबाणी दा इलाही नूर जिहड़ा है वो झटिया जा रहा है भाव के इलाही उपदेश महाराज बख्शिश कर रहे हैं श्रवण करन दे लई एकाग्रता बख्शीए रसना करो पवित्र आखो सतनाम श्री वाहे गुरु साहिब जी सतनाम श्री वाहे गुरु साहिब जी सतनाम श्री वाहिगुरु साहिब जी सलूक महला पहला मुसलमान कहावन मुस्कल तन तन श्री गुरु ग्रंथ साहिब महाराज दे परम पवित्र अंग 141 दे उत्ते अज दा पावन उपदेश सुभाए मान है माध राग दी वार आपां सरवण कर रहे हैं सत पौड़ियां श्लोकां समेत सरवण कीतियां ने काजी दे नाल सतगुरु महाराज दे सुल्तानपुर भी विचार वटांदरे होए ने फिर गुरु नानक देव साहिब महाराज जी मक्के काबे गए उत्थे भी बचन बिलास होए होर भी जिथे किते मिलाप हुंदा सो उह जिहड़ा काजी सी उहनूं सतगुरु महाराज जदों समझा रहे तां उह कहिंदा वी महाराज मैं मुसलमान हाँ उहनूं अपने मुसलमान होण दा धर्म दा बड़ा हंकार सी सतगुरु नानक देव महाराज साहिब उहनूं दसदे ने भी असली मुसलमान होंदा कौण है भी तूं मुसलमान तां कहाउणा है पर मुसलमान कौण होंदा है उह काजी ने फिर सवाल कीता सतगुरु महाराज उहनूं समझाउण लई उत्तर दिंदे ने उपदेश तां उदों काजी नूं होया ते दृढ़ता दा मुसलमान होण दी कराई भी मुसलमान च किहड़े गुण होने चाहीदे ने बस यही है भी उपदेश तां इक दे प्रथाए पर सांझा उपदेश है हर कोई जे कोई हिंदू सुने
वह गुण ग्रहण कर लवे उहदा भला, जे कोई सिख सुने वह गुण ग्रहण कर लवे उहदा भला। जिवें मुसलमान लफज़ है, इहदे थां दे उत्ते बाकी उपदेश अपने धर्म नूं रख के सुन लवे तां महाराज भला ही कर रहे ने। सतगुरु साहब किसी का खंडन नहीं कर रहे, उहनूं सोहणा बना रहे है। ਇਹ ਨਹੀਂ ਕਹਿ ਰਿਹਾ ਵੀ ਇਹ ਮੁਸਲਮਾਨ ਕੋਈ ਨਹੀਂ ਜਾਂ ਉਹ। ਸਾਹਿਬ ਕਹਿੰਦੇ ਮੁਸਲਮਾਨ ਜਿਹੜਾ ਹੁੰਦਾ ਉਹਦੇ ਗੁਣ ਦੱਸਦੇ ਆ ਵੀ ਆਹ ਗੁਣ ਹੈਗੇ, ਜੇ ਹੈਗੇ ਤਾਂ ਫਿਰ ਤੂੰ ਠੀਕ ਹੈ ਵੀ ਮੁਸਲਮਾਨ ਹੈ, ਅਤੇ ਬਾਕੀ ਆਪੇ ਹੀ ਸਾਰੇ ਆਪੋ ਆਪਣੇ ਤੇ ਟੁਕਾ ਕੇ ਅਤੇ ਉਪਦੇਸ਼ ਗ੍ਰਹਿਣ ਕਰ ਸਕਦੇ ਹਨ। ਮੁਸਲਮਾਨ ਕਹਾਵਨ ਮੁਸ਼ਕਲ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਕਾਜੀ ਤੂੰ ਕਹਿੰਦਾ ਵੀ ਮੈਂ ਮੁਸਲਮਾਨ ਹਾਂ, ਪਰ ਅਸਲ ਵਿੱਚ ਜਿਹੜਾ ਮੁਸਲਮਾਨ ਕਹਾਵਣ ਕਹਾਉਣਾ ਹੈ ਨਾ, ਇਹ ਬੜਾ ਮੁਸ਼ਕਲ ਹੈ, ਬੜੀ ਔਖੀ ਗੱਲ ਹੈ ਆਪਣੇ ਆਪ ਨੂੰ ਮੁਸਲਮਾਨ ਕਹਾਉਣਾ। ਬਿਨਾਂ ਗੁਣਾਂ ਤੋਂ ਤੂੰ ਮੁਸਲਮਾਨ ਕਿਵੇਂ ਬਣ ਸਕਦਾ ਹੈ? ਗੁਣ ਅੰਦਰ ਹੋਣ ਤਾਂ ਹੀ ਮੁਸਲਮਾਨ ਕਹਾਇਆ ਜਾ ਸਕਦਾ ਹੈ। ਜਿਵੇਂ ਕੋਈ ਕਹੇ ਵੀ ਮੈਂ ਸਿੱਖ ਹਾਂ, ਤੇਰੇ ਕਹਿਣ ਦੇ ਨਾਲ ਕੀ ਹੋਣਾ? ਸਿੱਖ ਵਾਲੇ ਗੁਣ ਹੋਣੇ ਚਾਹੀਦੇ ਨੇ, ਸਿੱਖੀ ਸਿੱਖਿਆ ਗੁਰ ਵਿਚਾਰ। ਕਹਿੰਦੇ ਵੀ ਗੁਰੂ ਮਹਾਰਾਜ ਦੇ ਉਪਦੇਸ਼ ਦੀ ਵਿਚਾਰ ਕਰੇ, ਗੁਰਾਂ ਦੀ ਸਿੱਖਿਆ ਸੁਣੇ ਮੰਨੇ। ਸਿੱਖ ਦਾ ਭਾਵ ਹੀ ਹੈ ਵੀ ਗੁਰੂ ਦੇ ਕੋਲੋਂ ਕੁਝ ਸਿੱਖਿਆ ਲੈ ਕੇ ਸਿੱਖਣਾ। ਇਹ ਸਿੱਖ ਕੋਈ ਜਾਤੀ ਧਰਮ ਨਹੀਂ ਹੈ, ਸਿੱਖ ਜਿਹੜਾ ਹੈ ਸਾਰ ਸੰਗਤ ਇਹ ਉਪਦੇਸ਼ਕ ਧਰਮ ਹੈ। ਭਾਵ ਵੀ ਇਹ ਨਹੀਂ ਕਹਿ ਸਕਦੇ ਵੀ ਸਿੱਖ ਦੇ ਘਰ ਵਿੱਚ ਜਿਹੜਾ ਜੰਮਿਆ ਉਹ ਵੀ ਸਿੱਖ ਹੀ ਹੈ। ਜਿੰਨਾ ਚਿਰ ਗੁਰੂ ਦਾ ਉਪਦੇਸ਼ ਨਹੀਂ ਮੰਨਦਾ ਉਹ ਸਿੱਖ ਨਹੀਂ ਹੈ। ਸਿੱਖ ਇਹ ਨਹੀਂ ਵੀ ਅੱਗੇ ਤੋਂ ਅੱਗੇ ਜਿਹੜਾ ਜੰਮੀ ਗਿਆ ਵੀ ਇਹ ਸਿੱਖ ਹੀ ਜੰਮ ਰਹੇ ਨੇ, ਨਾ। ਉਹ ਉਪਦੇਸ਼ ਲੈਂਦਾ ਗੁਰੂ ਦਾ ਅਤੇ ਨਹੀਂ ਲੈਂਦਾ, ਉੱਥੋਂ ਪਤਾ ਲੱਗਣਾ ਵੀ ਸਿੱਖ ਹੈ। ਵੀ ਜੇ ਗੁਰੂ ਦੀ ਗੱਲ ਮੰਨੀ ਹੈ, ਮਹਾਰਾਜ ਕਹਿੰਦੇ ਵੀ ਅੰਮ੍ਰਿਤ ਛਕੋ ਅੰਮ੍ਰਿਤ ਛਕਿਆ, ਗੁਰੂ ਸਾਹਿਬ ਕਹਿੰਦੇ ਵੀ ਨਿਤਨੇਮ ਕਰੋ ਅੰਮ੍ਰਿਤ ਵੇਲੇ ਬਾਣੀ ਪੜ੍ਹੋ ਬਾਣੀ ਪੜ੍ਹਦਾ, ਜੇ ਤਾਂ ਇਹ ਗੱਲਾਂ ਨੂੰ ਮੰਨਦਾ ਫਿਰ ਤਾਂ ਕਹਿ ਸਕਦਾ ਵੀ ਮੈਂ ਸਿੱਖ ਹਾਂ। ਨਹੀਂ ਤਾਂ ਇੱਦਾਂ ਤਾਂ ਨਹੀਂ ਹੈ ਵੀ ਜਿਹੜਾ ਕੋਈ ਜੰਮਿਆ ਜੰਮਦਾ ਨਹੀਂ ਸਿੱਖ, ਜੰਮਦਿਆਂ ਹੋਇਆਂ ਨੂੰ ਉਪਦੇਸ਼ ਤੋਂ ਮਿਲਦਾ ਫਿਰ ਸਿੱਖੀ ਗ੍ਰਹਿਣ ਹੁੰਦੀ ਹੈ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਉੱਥੇ ਮੁਸਲਮਾਨ ਨੂੰ ਦ੍ਰਿੜਤਾ ਕਰਾ ਰਹੇ ਨੇ, ਪਰ ਨਾਲ ਨਾਲ ਆਪਣੇ 'ਤੇ ਲਈ ਜਾਣੀ ਗੱਲ ਵੀ ਸਾਨੂੰ ਵੀ ਮਹਾਰਾਜ ਇੱਦਾਂ ਹੀ ਕਹਿ ਰਿਹਾ। ਕੋਈ ਹਿੰਦੂ ਸੁਣੇ ਉਹ ਇਹੀ ਖਿਆਲ ਕਰੇ ਵੀ ਜਿਹੜਾ ਨਾਰਦ ਮੁਨੀ ਨੇ ਭਗਤੀ ਦ੍ਰਿੜ ਕਰਾਈ ਸੀ ਉਹ ਤਾਂ ਕੀਤੀ ਨਹੀਂ, ਪਰ ਜਿਹੜਾ ਉਹਨੇ ਪੂਜਾ ਕਹੀ ਸੀ 16 ਪ੍ਰਕਾਰ ਦੀ, ਉਹ ਪੱਥਰਾਂ ਦੀ ਪੂਜਾ ਵਾਲੀ ਗੱਲ ਮੰਨ ਲਈ, ਪਰ ਜਿਹੜਾ ਉਹਨੇ ਨਾਮ ਜਪਣ ਨੂੰ ਕਿਹਾ ਸੀ ਉਹ ਨਾਮ ਨਹੀਂ ਜਪਿਆ। ਵੀ ਇਹ ਹਿੰਦੂ ਹੈ ਵੀ ਇਹ ਤੂੰ ਸਨਾਤਨੀ ਕਹਾ ਸਕਦਾ ਹੈ, ਵੀ ਜੇ ਕਰਕੇ ਤੇਰਾ ਜੀਵਨ ਅਵਤਾਰਾਂ ਵਰਗਾ ਪਰਉਪਕਾਰੀ ਨਹੀਂ ਫਿਰ ਤੂੰ ਹਿੰਦੂ ਕਿਵੇਂ ਹੈ? ਸੋ ਇਸ ਤਰ੍ਹਾਂ ਇਹ ਉਪਦੇਸ਼ ਸਾਂਝਾ ਜਾਣਨਾ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕਹਿੰਦੇ ਵੀ ਮੁਸਲਮਾਨ ਕਾਜੀ ਜੀ ਬੜਾ ਕਹਾਉਣਾ ਮੁਸ਼ਕਲ ਹੈ, ਗੁਣ ਹੋਣੇ ਚਾਹੀਦੇ ਨੇ ਫਿਰ ਮੁਸਲਮਾਨ ਤੂੰ ਕਹੀ ਆਪਣੇ ਆਪ ਨੂੰ। ਜਾਂ ਹੋਈ ਤਾਂ ਮੁਸਲਮਾਨ ਕਹਾਵੇ। ਜਦੋਂ ਮਹਾਰਾਜ ਸਾਹਿਬ ਕਹਿੰਦੇ ਜਾ ਜੇਕਰ ਤੇਰੇ ਵਿੱਚ ਚੰਗੇ ਗੁਣ ਹੋਣ ਸ਼ੁਭ ਗੁਣ ਹੋਣ ਤਾਂ ਆਪਣੇ ਆਪ ਨੂੰ ਤੂੰ ਮੁਸਲਮਾਨ ਕਹਾਵੇਂ, ਤਾਂ ਫਿਰ ਮੰਨਦੇ ਹਾਂ ਵੀ ਤੂੰ ਮੁਸਲਮਾਨ ਹੈ। ਜਾਂ ਪਿੱਛੇ ਕਹੇ ਜਿਹੜੇ ਗੁਣ ਨੇ, ਜਿਵੇਂ ਕੱਲ੍ਹ ਜਿਹੜੇ ਸ਼ਬਦ ਆਏ ਆ ਉਹਨਾਂ 'ਚ ਵੀ ਗੁਣ ਹੀ ਕਹੇ ਨੇ ਨਾ ਮਹਾਰਾਜ ਨੇ ਵੀ ਆਹ ਤੂੰ ਤੇਰੇ ਗੁਣ ਹੋਣੇ ਚਾਹੀਦੇ ਵੀ ਪੰਜ ਨਵਾਜਾਂ ਦੇ ਨਾਲ ਨਾਲ ਕਹਿੰਦੇ ਵੀ ਤੇਰੇ ਅੰਦਰ ਸੱਚ ਹੋਵੇ, ਧਰਮ ਦੀ ਕਿਰਤ ਹੋਵੇ, ਦਾਨ ਕਰਨ ਦੀ ਭਾਵਨਾ ਹੋਵੇ, ਮਨ ਤੇਰਾ ਸ਼ੁੱਧ ਹੋਵੇ, ਰੱਬ ਦੀ ਤੂੰ ਸਿਫਤ ਕਰੇ, ਇਹ ਗੁਣ ਜਾਂ ਜਿਹੜੇ ਇਸ ਪੰਕਤੀ ਤੋਂ ਅੱਗੇ ਗੁਣ ਦੱਸਣੇ ਨੇ ਇਸ ਸ਼ਬਦ ਦੇ ਵਿੱਚ, ਇਹ ਜਦੋਂ ਗੁਣ ਜਾ ਹੋਏ, ਜਦੋਂ ਮਹਾਰਾਜ ਜੀ ਕਹਿੰਦੇ ਵੀ ਇਹ ਗੁਣ ਅੰਦਰ ਹੋਣ ਤਾਂ ਤੂੰ ਮੁਸਲਮਾਨ ਕਹਾ ਸਕਦਾ ਵੀ ਮੈਂ ਮੁਸਲਮਾਨ ਹਾਂ, ਜਾ ਹੋਏ ਤਾਂ ਮੁਸਲਮਾਨ ਕਹਾਵੇ, ਫਿਰ ਤੂੰ ਜੇ ਕਹਾਵੇ ਨਾ ਵੀ ਮੁਸਲਮਾਨ ਤੇਰੇ ਅੰਦਰ ਸ਼ੁਭ ਗੁਣ ਹੋਣ ਫਿਰ ਅਸੀਂ ਮੰਨਾਂਗੇ। ਜਾਂ ਮੁਸਲਮਾਨ ਦੇ ਅਰਥ ਕਰਦਿਆਂ ਹੋਇਆਂ ਇਹ ਸ਼ਬਦਾਂ ਨੂੰ ਨਖੇੜ ਲੈਂਦੇ ਨੇ, ਮੁਸ ਨੂੰ ਵੱਖਰਾ ਕਰ ਦਿੰਦੇ ਨੇ, ਲਾ ਨੂੰ ਵੱਖਰਾ ਅਤੇ ਮਾਣ ਨੂੰ ਵੱਖਰਾ। ਸਾਹਿਬ ਕਹਿੰਦੇ ਜਿਹੜਾ ਮਾਣ ਹੈ, ਮਾਣ ਆਦਿਕ ਜਿੰਨੇ ਵੀ ਔਗਣ ਹਨ ਇਹਨਾਂ ਔਗਣਾਂ ਨੂੰ ਲਾ ਨਾਮ ਹੈ ਲੈਤਾ ਕਰਨ ਦਾ, ਕਹਿੰਦੇ ਵੀ ਲੈਤਾ ਕਰ ਲਵੇ, ਮੁਸ ਨਾਮ ਹੈ ਲਟਾਉਣ ਦਾ, ਕਹਿੰਦੇ ਵੀ ਇਹਨਾਂ ਨੂੰ ਲੁੱਟ ਲਵੇ ਲਟਾ ਦੇਵੇ, ਭਾਵ ਕਿ ਆਪਣੇ ਅੰਦਰੋਂ
काम क्रोध अहंकार माण आदिक जिहड़े गुण हन इन्हां नूं दूर करके ते शुभ गुणा नूं अंदर धारण कर लवे। ते जदों ये अवगुण दूर करके जा होए जदों अंदर सत संतोख दया धर्म शुभ गुण गुण हो होण ਤਾਂ ਫਿਰ ਤੂੰ ਕਹਿ ਸਕਦਾ ਵੀ ਮੈਂ ਮੁਸਲਮਾਨ ਹਾਂ। ਮਹਾਰਾਜ ਗੁਣ ਵੀ ਹੋਰ ਵੀ ਦੱਸਦੇ ਨੇ, ਕਹਿੰਦੇ ਅਵਲ ਅਵਲ ਵਵੇ ਤੇ ਅਧਕ ਲਾ ਕੇ ਭਾਰ ਪਾ ਕੇ ਬੋਲਣਾ। ਅਵਲ ਤੋਂ ਭਾਵ ਹੁੰਦਾ ਪਹਿਲਾਂ, ਜਿਵੇਂ ਆਪਾਂ ਕਹੀਏ ਵੀ ਪਹਿਲਾਂ ਆਹ ਕਰ ਫਿਰ ਦੂਜੇ ਨੰਬਰ 'ਤੇ ਆਹ ਕਰ ਤੀਜਾ ਦਰਜਾ ਚੌਥਾ, ਇੱਥੇ ਅਵਲ ਤੋਂ ਭਾਵ ਵੀ ਸਭ ਤੋਂ ਪਹਿਲਾਂ ਔਲ ਔਲ ਨਾਮ ਹੈ ਔਲੀਏ ਜਿਹੜੇ ਕਰਾਮਾਤੀ ਸੰਤ ਹੁੰਦੇ ਨੇ ਜਿਹਨਾਂ ਕਮਾਈ ਕੀਤੀ ਹੈ, ਜਿਵੇਂ ਬਾਬਾ ਫਰੀਦ ਜੀ ਹੋਏ, ਸਾਈਂ ਮੀਆਂ ਮੀਰ ਵਰਗੇ, ਉਹ ਔਲੀਏ ਕਹਿੰਦੇ ਵੀ ਇਹੋ ਜਿਹੜੇ ਔਲੀਏ ਹਨ ਜਿਹਨਾਂ ਦਾ ਜੀਵਨ ਜਿਹੜਾ ਹੈ ਰੱਬ ਦੇ ਖੁਦਾ ਦੇ ਲੇਖੇ ਲੱਗਾ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਇਹ ਗੁਣ ਧਾਰਨ ਕਰ ਵੀ ਔਲ ਔਲੀਏ ਕਰਾਮਾਤੀ ਜਿਹੜੇ ਹਨ ਦੀਨ ਕਰ ਮਿੱਠਾ, ਕਹਿੰਦੇ ਵੀ ਉਹ ਜਿਹੜੇ ਔਲੀਆਂ ਨੇ ਦੀਨ ਨਾਮ ਹੈ ਧਰਮ ਦਾ ਮਜ਼ਹਬ ਦਾ, ਜਿਹੜਾ ਉਹਨਾਂ ਨੇ ਧਰਮ ਦਾ ਉਪਦੇਸ਼ ਦਿੱਤਾ ਹੈ ਨਾ, ਜਿਹੜਾ ਤੈਨੂੰ ਉਪਦੇਸ਼ ਦਿੰਦੇ ਨੇ ਵੀ ਨਾਮ ਜਪ, ਪੱਕਾ ਨਵਾਜੀ ਬਣ, ਅੰਦਰੋਂ ਦਇਆਵਾਨ ਬਣ, ਜਿਹੜੇ ਰੱਬ ਦੇ ਸੰਤ ਔਲੀਏ ਦੀਨ ਧਰਮ ਦਾ ਉਪਦੇਸ਼ ਦਿੰਦੇ ਨੇ ਉਹਨੂੰ ਕਹਿੰਦੇ ਵੀ ਕਰ ਮਿੱਠਾ, ਮਿੱਠਾ ਕਰਕੇ ਮੰਨੇ ਸੰਤਾਂ ਦੇ ਉਪਦੇਸ਼ ਨੂੰ, ਪਹਿਲਾਂ ਤਾਂ ਇਹ ਗੁਣ ਗ੍ਰਹਿਣ ਕਰ। ਮਸਕਲ ਮਨ ਮਾਲ ਮੁਸਵ, ਜਿਹੜਾ ਮਨ ਮਾਨ ਹੰਕਾਰ ਹੈ ਨਾ ਇਹਨੂੰ ਕਹਿੰਦੇ ਮਸਕਲ ਕਰੇ, ਮਸਕਲਾ ਕਰੇ, ਜਿਵੇਂ ਕਿਤੇ ਜੰਗਾਲ ਲੱਗਾ ਹੋਵੇ ਨਾ, ਜੰਗ ਲੱਗਾ ਹੋਵੇ ਉਹਨੂੰ ਮਸਕਲਾ ਕਰਨਾ ਕਹਿੰਦੇ ਨੇ, ਜਿਹਨੂੰ ਜੰਗਾਲ ਲਾਹੀਦਾ ਹੈ। ਜਿਵੇਂ ਹੁਣ ਕਈ ਸਾਧਨ ਨੇ ਰੇਗਮਲ ਆਦਿਕ ਜਾਂ ਰੇਤਾ ਦੇ ਨਾਲ ਲੋਹੇ ਦੇ ਬਾਟੇ ਨੂੰ ਰੇਤਾ ਨਾਲ ਜੰਗਾਲ ਲਾਉਂਦੇ ਨੇ, ਹੋਰ ਕੋਈ ਲੋਹੇ ਦਾ ਬਣਿਆ ਹੈ ਉਹਨੂੰ ਜੰਗ ਲੱਗਾ ਹੈ ਜੰਗਾਲ, ਉਹਨੂੰ ਮਸਕਲਾ ਕਰਦੇ ਨੇ, ਲਿਸ਼ਕਾਉਂਦੇ ਹਨ, ਮਾਂਜਣਾ ਕਰਦੇ ਨੇ। ਰੇਗਮਲ ਹੋਵੇ, ਕੋਈ ਵੀ ਸਾਧਨ ਹੋਵੇ, ਮਸਕਲ ਤੋਂ ਭਾਵ ਹੈ ਵੀ ਮਾਂਜਣਾ, ਮਸਕਲ ਪਾਠ ਵੀ ਇੱਦਾਂ ਹੀ ਕਰਨਾ ਹੈ। ਕਈ ਮਸਕਲ ਕਹਿੰਦੇ ਮਸਕਲ ਮਾਨਾ, ਮਾਨਾ ਜਿਹੜਾ ਮਾਨ ਹੰਕਾਰ ਦਾ ਮਨ ਵਿੱਚ ਜੰਗਾਲ ਲੱਗਾ ਹੈ ਨਾ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਕਹਿ ਜੀ ਪਹਿਲਾਂ ਮਨ ਦੇ ਜੰਗਾਲ ਨੂੰ ਮਸਕਲਾ ਕਰ, ਮਾਂਜਣਾ ਕਰ ਵਿਵੇਕ ਰੂਪੀ ਕੂਚੀ ਦੇ ਨਾਲ। ਜਿਹੜਾ ਵਿਵੇਕ ਹੋਣਾ ਹੈ ਨਾ, ਗਿਆਨ ਹੋਣਾ ਹੈ ਖੁਦਾ ਦਾ, ਵੀ ਜੋ ਸਭ ਮੈਂ ਇਹ ਖੁਦਾ ਏ ਕਹਿਤ ਹੋ ਤੋ ਕਿਉਂ ਮੁਰਗੀ ਮਾਰੈ, ਇਹ ਗਿਆਨ ਦੀ ਕੂਚੀ ਬਣਾ, ਇਹ ਗਿਆਨ ਦੀ ਕੂਚੀ ਬਣਾ ਕੇ ਇਹਦੇ ਨਾਲ ਜੋ ਮਾਨਾ ਮਾਨ ਰੂਪੀ ਜੰਗਾਲ ਲੱਗਾ ਹੈ ਨਾ ਮਨ ਦੇ ਵਿੱਚ, ਇਸ ਨੂੰ ਕਹਿੰਦੇ ਵੀ ਚੰਗੀ ਤਰ੍ਹਾਂ ਸਾਫ਼ ਕਰੇ, ਅੰਦਰੋਂ ਮਨ ਵਿੱਚੋਂ ਭਾਵ ਕੇ ਹੰਕਾਰ ਨੂੰ ਦੂਰ ਕਰੇ। ਅਤੇ ਇਸ ਤੋਂ ਬਾਅਦ ਫਿਰ ਕਹਿੰਦੇ ਵੀ ਜਦੋਂ ਮਾਨ ਹੰਕਾਰ ਨੂੰ ਦੂਰ ਕਰ ਲਏ, ਮਾਲ ਮਸਾਵੈ, ਮਾਲ ਕਹਿੰਦੇ ਨੇ ਧਨ ਪਦਾਰਥ, ਜੋ ਧਨ ਪਦਾਰਥ ਦੌਲਤ ਹੈ ਕਹਿੰਦੇ ਵੀ ਉਹਨੂੰ ਮਸਾਵੈ, ਮਸਾਵੇ ਨਾਮ ਹੁੰਦਾ ਲਟਾਵੇ, ਲਟਾਉਣ ਦਾ ਭਾਵ ਲੋੜਵੰਦਾਂ ਵਿੱਚ ਵੰਡੇ। ਇਹ ਨਹੀਂ ਵੀ ਜੇ ਕੋਈ ਪਦਾਰਥ ਮਿਲਿਆ ਤਾਂ ਸੱਪ ਦੇ ਵਾਂਗ ਉੱਤੇ ਗੁੱਸੀ ਮਾਰ ਕੇ ਬੈਠਾ ਰਹੇ, ਜੋ ਵੀ ਧਨ ਪਦਾਰਥ ਮਾਇਆ ਹੈ ਉਹਨੂੰ ਲੋੜਵੰਦਾਂ ਨੂੰ ਲਟਾ ਦੇਵੇ, ਉਹ ਲੋੜਵੰਦਾਂ ਦੀ ਕਹਿੰਦੇ ਵੀ ਮਦਦ ਕਰੇ। ਜਾਂ ਇਸੇ ਪ੍ਰਕਾਰ ਦੇ ਨਾਲ ਮਸਕਲ ਮਾਨਾ, ਕਹਿੰਦੇ ਵੀ ਮਸਕਲ ਮਾਨਾ ਕੀ ਹੈ ਵੀ ਜਿਨ੍ਹਾਂ ਸੰਤਾਂ ਨੇ ਔਲੀਆਂ ਨੇ ਆਪਣੇ ਮਨ ਦੇ ਮਾਨ ਨੂੰ ਮਾਂਜ ਦਿੱਤਾ ਹੈ, ਜਿਨ੍ਹਾਂ ਨੇ ਆਪਣੇ ਮਨ ਨੂੰ ਸ਼ੁੱਧ ਕੀਤਾ, ਉਹਨਾਂ ਰੱਬ ਦੇ ਪਿਆਰਿਆਂ ਦੇ ਨਾਮ ਦੇ ਉੱਤੇ ਮਾਇਆ ਲੁਟਾਵੇ, ਭਾਵ ਜਿਹੜੇ ਨਾਮ ਜਪਣ ਵਾਲੇ ਨੇ ਉਹਨਾਂ ਦੇ ਨਿਮਿੱਤ ਕਿਸੇ ਦਾ ਭਲਾ ਕਰਦੇ, ਲੰਗਰ ਲਾ ਦੇ, ਲੋੜਵਿੰਦ ਨੂੰ ਵਸਤਰ ਦੇ ਦੇ, ਜਿਹਦਾ ਕੋਈ ਬੱਚਾ ਪੜ੍ਹਾਈ ਨਹੀਂ ਕਰਨ ਜੋ ਪੜ੍ਹਾਈ ਕਰਾਉਣ ਯੋਗਾ ਨਹੀਂ ਹੈ, ਜੋ ਕੋਈ ਆਪਣੇ ਬੱਚੇ ਨੂੰ ਉਹਦੇ ਬੱਚੇ ਦੀ ਸਕੂਲ ਦੀ ਪੜ੍ਹਾਈ ਕਰਾ ਦੇ। ਸੋ ਇਸ ਤਰ੍ਹਾਂ ਲਟਾਉਣਾ, ਲਟਾਉਣ ਦਾ ਸ਼ਬਦ ਇੱਥੇ ਤਾਂ ਵਰਤਿਆ ਵੀ ਮਨ ਦੇ ਵਿੱਚ ਐਵੇਂ ਪਕੜ ਜੀ ਨਹੀਂ ਰੱਖਣੀ, ਕਿਉਂਕਿ ਗੁਰੂ ਸਾਹਿਬ ਕਹਿੰਦੇ ਕਾਜੀ ਤੂੰ ਇਹਨਾਂ ਦੇ ਹੈ ਵੀ ਮੈਂ ਮੁਸਲਮਾਨ ਹਾਂ, ਤੂੰ ਇਹ ਦੱਸ ਵੀ ਕਦੀ ਕਿਸੇ ਨੂੰ ਦਾਨ ਦਿੱਤਾ ਹੀ, ਕਿਸੇ ਨੂੰ ਵੇਖ ਕੇ ਲੋੜਵੰਦ ਉਹਦੇ ਘਰ ਕਦੇ ਭੋਜਨ, ਕੋਈ ਅੰਨ ਅਨਾਜ, ਕੋਈ ਵਸਤਰ ਕੱਪੜਾ ਪਹੁੰਚਾਇਆ, ਕੋਈ ਤੂੰ ਰੱਬ ਦੇ ਪਿਆਰੇ ਜਿਹੜੇ ਹਨ ਸੰਤ ਮਹਾਂਪੁਰਖ ਉਹਨਾਂ ਦੇ ਨਾਂ ਦੇ ਕੋਈ ਲੰਗਰ ਲਾਇਆ, ਕਿਉਂ ਤੈਨੂੰ ਲੈਣ ਦੀ ਆਦਤ ਪੈ ਗਈ ਹੈ ਵੀ ਬਸ ਹੱਥ ਡਾਹ ਕੇ ਜਿਹੜਾ ਵੀ ਆਵੇ ਮੈਂ ਉਹਦੇ ਕੋਲ ਲਵਾਂ ਅਤੇ ਮੇਰੀ ਜੇਬ ਵਿੱਚ ਹੋਰ ਪੈਂਦਾ ਜਾਵੇ ਹੱਥ ਘੁੱਟਦਾ ਹੈ। ਜਿਹੜੇ ਦਾਨ ਕਰਦੇ ਉਹ ਤਾਂ ਜੇਬ 'ਚ ਕੁਝ ਹੋਵੇ ਦਾਨ ਕਰ ਦਿੰਦੇ,
कहते रब होर दऊगा, वाहगुरु होर बरकत पाएगा, पर तेनू आदत पई है लोगों को लैण की, फिर तू किवें मुसलमान कहा सकदा है? जे मुसलमान बनना है तो धन गुरु नानक साहब जी कहिंदे वी अवल पहला गुण यह है कि उन्होंने संतां औलियां दा धर्म के प्रति किया उपदेश उन्हों मिठा करके मने, जिहड़ा संतां दा धर्म है उन्हों भी चंगा करके मने, फिर मान हंकार जिन्हां संतां ने दूर कर दिता है उन्हां दे उत्तों उन्हां दे नाम तो धन पदार्थ लुटावे, भाव के लोड़वंदा नहीं रब के प्यारियां दे नां ते मदद करे। जिवें हुण आपां ही समझणी होवे गल, गुरु नानक साहब का गुरपुरब होवे ते सिख मन च धारे भी अज गुरु नानक साहब के नाम तो मैं इन्निया दे नंगेज ढक देने ने, इन्निया दे घर दे विच मैं राशन दे देना है, इन्निया नूं भुखियां नूं लंगर छका देना, इन्निया दे बच्चियां दी पढ़ाई का प्रबंध कर देना, इन्निया नूं किताबां लै देनियां, ਇੱਦਾਂ ਕਹਿੰਦੇ ਵੀ ਧਨ ਪਦਾਰਥ ਲੋੜਵੰਦਾਂ ਨੂੰ ਲਟਾਵੇ, ਉਹਨਾਂ ਨੂੰ ਦਾਨ ਕਰੇ। ਹੋਈ ਮੁਸਲਿਮ ਦੀਨ ਮੋਹਣੇ, ਫਿਰ ਦੂਜਾ ਕਹਿੰਦੇ ਵੀ ਇਹ ਗੁਣ ਹੋਵੇ ਵੀ ਹੋਏ ਮੁਸਲਿਮ ਦੀਨ ਮੋਹਣੇ। ਮੁਸਲਿਮ ਪਾਠ ਇਹ ਮੁੱਖ ਪਾਠ ਹੈ, ਇਹਨੂੰ ਸ਼ੁੱਧ ਵੀ ਮੰਨਦੇ ਨੇ ਸੰਪਰਦਾਇ 'ਚ, ਉਹ ਅੰਮ੍ਰਿਤਸਰ ਵਾਲੇ ਮੁਸਲਿਮ ਪਾਠ ਵੀ ਕਰਦੇ ਨੇ, ਅਰਥ ਦੋਵਾਂ ਦੇ ਹੋ ਜਾਂਦੇ ਨੇ, ਪਰ ਮੁਸਲਿਮ ਮੁੱਖ ਰੱਖਣਾ। ਹੋਏ ਮੁਸਲਿਮ ਦੀਨ ਮੋਹਾਣਾ, ਮੋਹਾਣਾ ਨਾਮ ਹੈ ਮਲਾਹ ਦਾ, ਜਿਵੇਂ ਕੋਈ ਜਹਾਜ਼ ਦਾ ਮੁੱਖ ਮਲਾਹ ਹੋਵੇ ਨਾ, ਬੇੜੇ ਚੱਲਦੇ ਨੇ ਸਮੁੰਦਰ 'ਚ, ਜਿਵੇਂ ਅੱਜ ਦੀ ਬੋਲੀ 'ਚ ਕੈਪਟਨ ਕਹਿੰਦੇ ਨੇ ਵੀ ਇਹ ਜਹਾਜ਼ ਦਾ ਕੈਪਟਨ ਹੈ, ਵੀ ਮੁੱਖ ਮਲਾਹ ਹੈ, ਜਿਹੜਾ ਮੁੱਖ ਮਲਾਹ ਹੋਵੇ ਬੇੜੇ 'ਤੇ ਚੜ੍ਹਾ ਕੇ ਜਿਵੇਂ ਪਾਰ ਕਰੀਦਾ, ਇਸੇ ਤਰ੍ਹਾਂ ਧਰਮ ਨੂੰ ਵੀ ਬੇੜਾ ਕਹਿ ਦਿੰਦੇ ਨੇ, ਅਤੇ ਉਸ ਧਰਮ ਦੇ ਜਿਹੜੇ ਆਗੂ ਹੁੰਦੇ ਨੇ ਉਹਨਾਂ ਨੂੰ ਮਲਾਹ ਕਹਿ ਦਿੰਦੇ ਨੇ। ਸਤਿਗੁਰੂ ਮਹਾਰਾਜ ਕਹਿੰਦੇ ਦੂਜਾ ਗੁਣ ਇਹ ਧਾਰਨ ਕਰ ਵੀ ਹੋਏ ਮੁਸਲਿਮ ਦੀਨ ਮੋਹਾਣੇ, ਜਿਹੜੇ ਦੀਨ ਮਜ਼ਬ ਹੈ ਤੇਰਾ, ਜਿਹੜੇ ਦੀਨ ਮਜ਼ਬ ਦੇ ਮੋਹਾਣੇ ਆਗੂ ਨੇ, ਭਾਵ ਪੈਗੰਬਰ ਜਿਵੇਂ ਮੁਹੰਮਦ ਸਾਹਿਬ ਹੋਏ, ਕਹਿੰਦੇ ਵੀ ਉਹਨਾਂ ਨੇ ਜੋ ਉਪਦੇਸ਼ ਦਿੱਤਾ ਹੈ ਉਸ ਉਪਦੇਸ਼ ਦੇ ਵਿੱਚ ਹੋਏ ਮੁਸਲਿਮ, ਮੁਸਲਿਮ ਨਾਮ ਹੈ ਪੱਕੇ ਦਾ, ਉਹਨਾਂ ਦੇ ਕਹਿੰਦੇ ਦਿੱਤੇ ਹੋਏ ਉਪਦੇਸ਼ ਦੇ ਵਿੱਚ ਪੱਕਾ ਹੋਵੇ, ਮੁਸਲਿਮ ਦ੍ਰਿੜ ਹੋਵੇ, ਜਾਂ ਜੇ ਇਹਨੂੰ ਮੁਸਲਿਮ ਕਰੀਏ ਤਾਂ ਮੁਸਲਿਮ ਤੋਂ ਭਾਵ ਸਨਮੁੱਖ ਹੋਵੇ ਉਹਨਾਂ ਦੇ, ਵੀ ਕਦੀ ਵੀ ਆਪਣੇ ਧਰਮ ਦੇ ਆਗੂਆਂ ਦੇ ਬਚਨ ਤੋਂ ਲਾਂਭੇ ਨਾ ਜਾਵੇ, ਕਦੀ ਵੀ ਉਹਨਾਂ ਤੋਂ ਬੇਮੁੱਖ ਨਾ ਹੋਵੇ। ਜਿਵੇਂ ਸਤਿਗੁਰੂ ਮਹਾਰਾਜ ਕਹਿੰਦੇ ਵੀ ਗੁਰ ਸਤਿਗੁਰੂ ਕਾ ਜਿਹੜਾ ਸਿੱਖ ਖਾਉਂਦਾ ਹੈ, ਜਿਹੜਾ ਸਿੱਖ ਗੁਰੂ ਮਹਾਰਾਜ ਦੇ ਸਨਮੁੱਖ ਹੁੰਦਾ ਹੈ ਨਾ, ਉਹ ਤਾਂ ਆਨੰਦ ਪਾਉਂਦਾ ਹੈ। ਸਨਮੁੱਖ ਹੋਣਾ ਇਹੀ ਹੈ, ਸਨ ਸਾਹਮਣੇ, ਮੁੱਖ ਸਾਹਮਣੇ ਨੂੰ ਮੁੱਖ, ਬਾਹਰੀ ਤੌਰ 'ਤੇ ਸਮਝਾਂਗੇ ਵੀ ਮਹਾਰਾਜ ਵੱਲ ਮੂੰਹ ਕਰਨਾ ਆਪਣਾ। ਹਾਂ, ਇਹ ਮੁੱਖ ਭਾਵੇਂ ਦੂਰ ਵੀ ਹੋਵੇ, ਘਰ ਵੀ ਬੈਠਾ ਹੋਵੇ, ਪਰ ਜਿਹੜਾ ਗੁਰੂ ਸਾਹਿਬ ਪਾਤਸ਼ਾਹ ਦੀ ਆਗਿਆ 'ਚ ਰਹਿਣਾ, ਇਹੀ ਸਨਮੁੱਖ ਹੋਣਾ ਹੈ। ਅਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਉਸ ਕਾਜੀ ਨੂੰ ਕਹਿੰਦੇ ਵੀ ਮੁਸਲਮਾਨ ਦਾ ਦੂਜਾ ਗੁਣ ਇਹ ਹੋਵੇ ਵੀ ਜਿਹੜੇ ਦੀਨ ਮਜ਼ਹਬ ਦੇ ਧਰਮ ਦੇ ਆਗੂ ਹਨ, ਜਿਹੜੇ ਮੁਖੀ ਨੇ, ਪੈਗੰਬਰ ਨੇ, ਉਹਨਾਂ ਦੇ ਕਹੇ ਹੋਏ ਉਪਦੇਸ਼ ਦੇ ਵਿੱਚ ਮੁਸਲਿਮ ਦ੍ਰਿੜ ਹੋਵੇ, ਪੱਕਾ ਹੋਵੇ, ਉਹਨਾਂ ਦੀ ਆਗਿਆ ਵਿੱਚ ਚੱਲੇ। ਮਰਨ ਜੀਵਨ ਕਾ ਭਰਮ ਚੁਕਾਵੇ, ਫਿਰ ਮਰਨ ਜੀਵਨ ਦਾ ਭਰਮ ਨਾ ਕਰਦਾ ਰਹੇ, ਉਹ ਮਰ ਗਿਆ, ਮੈਂ ਮਰ ਗਿਆ, ਮਰ ਜੂੰਗਾ, ਇੱਦਾਂ ਦਾ ਕਹਿੰਦੇ ਡਰ ਨਾ ਰੱਖੇ, ਵਾਹਿਗੁਰੂ ਦੇ ਪਰਮੇਸ਼ਰ ਦੇ ਭੈ ਵਿੱਚ ਰਹੇ ਵੀ ਜਿੰਨੇ ਸਵਾਸ ਨੇ ਉਹ ਤਾਂ ਲੈਣੇ ਹੀ ਨੇ। ਮਰਨ ਜੀਵਨ ਵਾਲਾ ਜਿਹੜਾ ਭਰਮ ਭੁਲੇਖਾ ਪਿਆ ਹੈ, ਜਾਂ ਜਿਹੜਾ ਭਰਮ ਪਿਆ ਹੈ ਨਾ ਜੰਮਣ ਮਰਨ ਦਾ, ਇਹ ਕਹਿੰਦੇ ਵੀ ਵਾਹਿਗੁਰੂ ਨਾਲ ਏਕਤਾ ਕਰਕੇ ਖੁਦਾ ਦੇ ਨਾਲ ਇਹਨੂੰ ਚੁਕਾਵੇ, ਦੂਰ ਕਰ ਲਵੇ। ਜੰਮਣਾ ਮਰਨਾ ਉਨਾ ਚਿਰ ਹੀ ਹੈ ਜਿੰਨਾ ਚਿਰ ਵਾਹਿਗੁਰੂ ਤੋਂ ਟੁੱਟੇ ਹੈ। ਜਦੋਂ ਇਹ ਪਰਮੇਸ਼ੁਰ ਤੋਂ ਵਿਛੋੜੇ ਵਾਲਾ ਭਰਮ ਕੱਢ ਕੇ ਏਕਤਾ ਪ੍ਰਾਪਤ ਹੋ ਗਈ, ਫਿਰ ਜੰਮਣ ਮਰਨ ਮੁੱਕ ਜਾਏਗਾ। ਜਾਂ ਫਿਰ ਕਹਿੰਦੇ ਜੀਵਤ ਭਾਵ ਤੋਂ ਮਰ ਕੇ ਅਤੇ ਜਿਹੜਾ ਅੰਦਰ ਭਰਮ ਭੁਲੇਖਾ ਹੈ ਇਹਨੂੰ ਚੁਕਾ ਦੇਵੇ, ਇਹਨੂੰ ਦੂਰ ਕਰ ਦੇਵੇ। ਜਿਹੜਾ ਭਰਮ ਰਹਿਣਾ ਵੀ ਮੈਂ ਕੀ ਕਰੂੰਗਾ, ਜੇ ਮੈਂ ਦਾਨ ਕਰਨ ਲੱਗ ਪਿਆ, ਜੇ ਮੈਂ ਆਪਣੇ ਗੁਰੂ ਦੀ ਗੱਲ ਮੰਨਣ ਲੱਗ ਪਿਆ, ਫਿਰ ਤਾਂ ਮੇਰੇ ਵਿਕਾਰ ਛੁੱਟ ਜਾਣਗੇ। ਕਈ ਤਾਂ ਇਹੀ ਸੋਚਦੇ ਆ, ਕਹਿੰਦੇ ਵੀ ਸਾਡੇ ਤਾਂ ਵਿਕਾਰ ਛੁੱਟ ਜਾਣਗੇ, ਜੇ ਮੈਂ ਅੰਮ੍ਰਿਤ ਛਕ ਲਿਆ ਫਿਰ ਤਾਂ ਮੈਂ ਆਹ ਨਹੀਂ ਖਾ ਸਕਦਾ, ਫਿਰ ਤਾਂ ਮੈਂ ਉਹ ਨਹੀਂ ਖਾ ਸਕਦਾ, ਇਹ ਭਰਮ ਵਿੱਚ ਪਏ ਰਹਿੰਦੇ। ਕਹਿੰਦੇ ਭਰਮ ਨੂੰ ਪਰੇ ਕਰ ਦੇਵੇ, ਜੀਵਤ ਭਾਵ ਤੋਂ ਮਰ ਜੇ।
ਮਾੜੇ ਕੰਮ ਕਰਨ ਵੱਲੋਂ ਜਿਉਂਦੇ ਹੀ ਮਰ ਜੇ, ਜੀਵਤ ਭਾਵ ਤੋਂ ਮਰਨਾ ਹੈ ਵੀ ਸ਼ਰਾਬਾਂ ਪੀਣ ਵੱਲੋਂ ਮਰ ਜੇ, ਨਿੰਦਾ ਕਰਨ ਵੱਲੋਂ ਮਰ ਜੇ, ਕਿਸੇ ਨਾਲ ਧੱਕਾ ਕਰਨ ਵੱਲੋਂ ਮਰ ਜੇ, ਹਰ ਇੱਕ ਮਾੜੀ ਆਦਤ ਕਰਨ ਵੱਲੋਂ ਮਰ ਕੇ ਅਤੇ ਚੰਗੇ ਗੁਣਾਂ ਵਿੱਚ ਜੀਵੇ, ਫਿਰ ਦਇਆ ਕਰਨ ਵਿੱਚ ਜੀਵਨ ਜੀਵੇ, ਪਰਉਪਕਾਰ ਵਿੱਚ ਜ਼ਿੰਦਗੀ ਜੀਵੇ, ਨਾਮ ਜਪਣ ਵਿੱਚ ਜੀਵਨ ਚਲਾਵੇ, ਇਹ ਬਾਕੀ ਭਰਮ ਭੁਲੇਖੇ ਜਿਹੜੇ ਸਾਰੇ ਹਨ ਇਹਨਾਂ ਨੂੰ ਚੁਕਾ ਦੇਵੇ, ਇਹਨਾਂ ਨੂੰ ਦੂਰ ਕਰ ਦੇਵੇ। ਇਹ ਸਾਂਝਾ ਉਪਦੇਸ਼ ਹੈ ਨਾ ਸਾਨੂੰ ਵੀ, ਅਤੇ ਉਹਨੂੰ ਮੁਸਲਮਾਨ ਨੂੰ ਕਹਿੰਦੇ ਨੇ ਕਾਜੀ ਨੂੰ ਵੀ ਤੂੰ ਪੱਕਾ ਮੁਸਲਮਾਨ ਤਾਂ, ਜੇ ਦੂਜਾ ਗੁਣ ਤੇਰੇ ਵਿੱਚ ਇਹ ਹੋਵੇ ਵੀ ਤੂੰ ਮਰਨ ਜੀਵਨ ਦੇ ਭੁਲੇਖੇ ਭਰਮ ਨੂੰ ਦੂਰ ਕਰ ਦੇਵੇਂ, ਮਰਨ ਜੀਵਨ ਵਾਲੇ ਚੱਕਰ 'ਚ ਨਾ ਪਵੇਂ। ਤੀਜਾ ਗੁਣ ਤੇਰੇ 'ਚ ਇਹ ਹੋਣਾ ਚਾਹੀਦਾ ਵੀ ਜਿਹੜਾ ਰੱਬ ਹੈ ਨਾ, ਜਿਹਨੂੰ ਤੂੰ ਮੰਨਦਾ ਹੈ, ਉਸ ਰੱਬ ਦੀ ਰਜ਼ਾ ਨੂੰ ਵੀ ਕਹਿੰਦੇ ਮੰਨ। ਇਕੱਲਾ ਰੱਬ ਨੂੰ ਕਿਉਂ ਮੰਨਦਾ ਵੀ ਅਸੀਂ ਲੋਕ ਕਹਿੰਦੇ ਜੀ ਅਸੀਂ ਰੱਬ ਵਿੱਚ ਭਰੋਸਾ ਰੱਖਦੇ ਹਾਂ, ਇੱਕ ਨਾਸਤਕ ਹੁੰਦੇ ਨੇ ਜਿਹੜੇ ਕਹਿੰਦੇ ਅਸੀਂ ਰੱਬ ਨੂੰ ਨਹੀਂ ਮੰਨਦੇ, ਇੱਕ ਆਸਤਕ ਹੁੰਦੇ ਨੇ ਜਿਹੜੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਹਾਂ, ਖੁਦਾ ਨੂੰ, ਵਾਹਿਗੁਰੂ ਨੂੰ, ਗੋਡ ਨੂੰ ਮੰਨਦੇ ਹਾਂ। ਉਹ ਅੰਗਰੇਜ਼ ਸ਼ਬਦ ਵਰਤਦੇ ਨੇ ਵੀ ਆਈ ਬਲੀਵ ਗੋਡ, ਵੀ ਮੇਰਾ ਖੁਦਾ ਦੇ ਰੱਬ ਦੇ ਉੱਤੇ ਭਰੋਸਾ ਹੈ ਵੀ ਰੱਬ ਹੈਗਾ। ਇਕੱਲਾ ਇਹ ਭਰੋਸਾ ਕਿਉਂ ਕਰਨਾ ਵੀ ਰੱਬ ਹੈਗਾ ਹੈ, ਰੱਬ ਦੀ ਰਜ਼ਾ ਵੀ ਮੰਨੇ, ਉਹਦੀ ਆਗਿਆ ਵੀ ਮੰਨੇ। ਮਹਾਰਾਜ ਗੁਰੂ ਸਾਹਿਬ ਕਹਿੰਦੇ ਵੀ ਤੀਜਾ ਗੁਣ ਮੁਸਲਮਾਨ ਜੇ ਤੂੰ ਪੱਕਾ ਹੋਣਾ ਹੀ ਤਾਂ ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਸਿਰ ਉੱਤੇ ਸਿਰ ਮੱਥੇ ਪਾਵ, ਜੋ ਵਾਹਿਗੁਰੂ ਦਾ ਭਾਣਾ ਹੈ ਉਹਨੂੰ ਸਿਰ ਮੱਥੇ ਪ੍ਰਵਾਨ ਕਰੇ, ਖਿੜੇ ਮੱਥੇ ਪ੍ਰਵਾਨ ਕਰੇ ਵੀ ਜੋ ਵਾਹਿਗੁਰੂ ਕਰ ਰਿਹਾ ਹੈ ਉਹ ਭਲਾ ਹੀ ਕਰ ਰਿਹਾ, ਉਹਦੇ ਉੱਤੇ ਕਦੀ ਕਿੰਤੂ ਪਰੰਤੂ ਨਾ ਕਰੇ। ਕਰਤਾ ਮੰਨੇ ਆਪ ਗਵਾਵੇ, ਫਿਰ ਕਰਤਾ ਮੰਨੇ, ਸਭ ਕੁਝ ਕਰਨ ਕਰਾਉਣ ਵਾਲਾ ਵਾਹਿਗੁਰੂ ਨੂੰ ਮੰਨੇ ਵੀ ਮਾਲਕ ਹੀ ਜਗਤ ਦਾ ਕਰਤਾ ਹੈ। ਕਈ ਉਹ ਹੀ ਹੰਕਾਰ ਜਿਹਾ ਕਰੀ ਜਾਣਗੇ ਵੀ ਮੈਂ ਆਹ ਕਰਤਾ, ਮੈਂ ਉਹ ਕਰ ਦੂੰ, ਕਹਿੰਦੇ ਕਰਤਾ ਮੰਨੇ, ਵਾਹਿਗੁਰੂ ਨੂੰ ਕਰਤਾ ਪੁਰਖ ਮੰਨੇ ਵੀ ਉਹੀ ਕਰਤਾ ਹੈ। ਆਪ ਗਵਾਵੇ, ਜਿਹੜਾ ਆਪ ਆਪਾ ਭਾਵ ਹੈ ਨਾ ਵੀ ਮੈਂ ਵੀ ਕੁਝ ਹਾਂ, ਇਸ ਚੀਜ਼ ਨੂੰ ਕਹਿੰਦੇ ਗਵਾ ਦੇਵੇ, ਨਾਸ਼ ਕਰ ਦੇਵੇ। ਜਾਂ ਕਰਤਾ ਮੰਨੇ, ਜਿਹੜਾ ਜੀ ਮੰਨਦਾ ਨਾ ਵੀ ਮੈਂ ਕਰਦਾ ਮੈਂ ਭੋਗਦਾ, ਕਹਿੰਦੇ ਵੀ ਜੋ ਆਪਣੇ ਆਪ ਨੂੰ ਕਰਤਾ ਭੋਗਤਾ ਕਰਨ ਵਾਲਾ ਮੰਨਿਆ ਹੋਇਆ ਇਹ ਆਪਾ ਭਾਵ ਗਵਾਵੇ, ਗਵਾ ਦੇਵੇ ਵੀ ਮੈਂ ਤਾਂ ਕੁਝ ਵੀ ਨਹੀਂ ਹੈ, ਮੇਰੀ ਕੀ ਪਾਇਆ ਵੀ ਮੈਂ ਕੀ ਕਰ ਸਕਦਾ। ਸੋ ਇਸ ਤਰ੍ਹਾਂ ਦਾ ਇਹ ਗੁਣ ਧਾਰਨ ਕਰੇ, ਇਹ ਕਾਜੀ ਨੂੰ ਕਿਹਾ ਹੈ ਤੇ ਸਾਨੂੰ ਸਾਂਝਾ ਉਪਦੇਸ਼ ਹੈ ਵੀ ਵਾਹਿਗੁਰੂ ਦੀ ਆਗਿਆ ਸਿਰ ਮੱਥੇ ਮੰਨਣੀ ਹੈ, ਤੇ ਪਰਮੇਸ਼ੁਰ ਵਾਹਿਗੁਰੂ ਸਭ ਕੁਝ ਕਰਨ ਵਾਲਾ ਜਾਣ ਕੇ ਉਹਦੇ ਆਗਿਆ ਵਿੱਚ ਚੱਲਦਿਆਂ ਹੰਕਾਰ ਛੱਡ ਕੇ ਨਿਭ ਕੇ ਚੱਲਣਾ ਹੈ। ਤਉ ਨਾਨਕ ਸਰਬ ਜੀਆ ਮਿਹਰਮਤ ਹੋਈ, ਤੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਚੌਥਾ ਗੁਣ ਇਹ ਹੋਵੇ ਕਾਜੀ ਜੇ ਮੁਸਲਮਾਨ ਕਹਾਉਣਾ ਹੀ ਵੀ ਸਰਬ ਜੀਆ ਮਿਹਰਮਤ ਹੋਏ, ਵੀ ਜਿੰਨੇ ਵੀ ਜੀਵ ਹਨ ਸਾਰਿਆਂ ਦੇ ਕਹਿੰਦੇ ਮਿਹਰਮਤ ਕੀ ਹੈ, ਮਿਹਰ ਅਮਿਤ, ਦੋ ਸ਼ਬਦਾਂ ਦਾ ਮੇਲ ਹੈ, ਅਮਿਤ ਨਾਮ ਹੈ ਮਿਣਤੀ ਤੋਂ ਰਹਿਤ, ਕਹਿੰਦੇ ਵੀ ਮਿਣਤੀ ਤੋਂ ਰਹਿਤ ਮਿਹਰ ਕਰਨ ਵਾਲਾ ਹੋਵੇ ਸਰਬ ਜੀਆ ਸਭ ਜੀਵਾਂ 'ਤੇ। ਇਹ ਨਾ ਵੇਖੀ ਵੀ ਆਹ ਮੁਸਲਮਾਨ ਹੈ, ਫਿਰ ਉਹਦੇ ਵਿੱਚੋਂ ਇਹ ਨਾ ਵੇਖੀ ਵੀ ਇਹ ਮੇਰੇ ਫਿਰਕੇ ਦਾ ਹੈ ਜਾਂ ਇਹ ਸ਼ੀਆ ਹੈ ਜਾਂ ਸੁੰਨੀ ਹੈ, ਇਹ ਵੇਖੇ ਵੀ ਇਹ ਤਾਂ ਹਿੰਦੂ ਹੈ, ਇਹ ਤਾਂ ਕਹਿੰਦੇ ਵੀ ਹੋਰ ਧਰਮ ਦਾ ਹੈ, ਇਸ ਤਰ੍ਹਾਂ ਕਰਕੇ ਨਾ ਕਹਿੰਦੇ ਵੀ ਵੇਖੀ ਬਸ ਸਭ ਜੀਆਂ ਦੇ ਉੱਤੇ ਕਹਿੰਦੇ ਵੀ ਰਹਿਮਤ ਕਰੇ, ਸਭ ਜੀਵਾਂ ਦੇ ਉੱਪਰ ਕਹਿੰਦੇ ਵੀ ਜੋ ਦਇਆ ਕਰਨੀ ਕਰੇ। ਸੰਗਤ ਜੀ ਸ਼ਾਂਤੀ ਦੇ ਨਾਲ ਦਰਸ਼ਨ ਕਰੋ, ਤੁਸੀਂ ਵੇਖੋ ਦਰਸ਼ਨ ਕਰਨ ਆਏ ਹਾਂ ਅਤੇ ਨਾਲ ਇੰਨਾ ਰੌਲਾ ਪਾਤਾ ਵੀ ਕਥਾ ਵਿੱਚ ਵੀ ਵਿਘਨ ਪੈ ਗਿਆ, ਦਰਸ਼ਨ ਕਰਨੇ ਤਾਂ ਸ਼ਾਂਤੀ ਦੇ ਨਾਲ ਕਰੋ ਨਾ, ਮਹਾਰਾਜ ਨੂੰ ਦੱਸਣ ਆਏ ਕੁਝ ਗੁਰਾਂ ਕੋਲ ਪੁੱਛਣ ਆਏ ਆਪਾਂ, ਮੀਂਹ ਪੈਂਦੇ ਜਾਏ ਜੋ ਐਡੇ ਧੰਨ ਹੋ ਤੁਸੀਂ, ਪਰ ਰੌਲਾ ਨਾ ਪਾਓ, ਇਹ ਬੇਨਤੀ ਹੈ। ਸੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕਹਿੰਦੇ ਵੀ ਸਭ ਜੀਵਾਂ ਦੇ ਉੱਤੇ ਸਰਬ ਜੀਆ ਮਿਹਰਮਤ, ਸਭ ਜੀਵਾਂ ਦੇ ਮਿਹਰਮਤ ਹੋਏ, ਅਮਿਤ ਮਿਹਰ ਕਰਨ ਵਾਲਾ ਹੋਵੇ, ਦਇਆ ਕਰਨ ਲੱਗਿਆਂ ਜਾਤ ਮਜ਼ਬ ਧਰਮ ਨਾ ਵੇਖੀ, ਕਹਿੰਦੇ ਜਿਹੜਾ ਵੀ ਆਵੇ ਉੱਤੇ ਦਇਆ ਕਰੀ, ਤਰਸ ਕਰੀ, ਉਹਦਾ ਭਲਾ ਕਰੀ। ਮੁਸਲਮਾਨ ਕਹਾਵੇ ਤਉ ਨਾਨਕ, ਇਹ ਲਫ਼ਜ਼ ਇੱਧਰ ਲੱਗ ਜੂ ਹੁਣ, ਤੋ ਤਦੇ ਹੀ ਤਾਂ ਹੀ ਮਹਾਰਾਜ ਕਹਿੰਦੇ ਵੀ ਮੁਸਲਮਾਨ ਤੂੰ ਆਪਣੇ ਆਪ ਨੂੰ ਕਹਾਵੇਂ ਕਹਾ ਸਕਦਾ। ਇਹ ਜਿਹੜੇ ਚਾਰ ਗੁਣ ਪਿੱਛੇ ਕਹਿਤੇ ਨੇ, ਮੁਸਲਮਾਨ ਇਸਲਾਮ ਦੇ ਵਿੱਚ ਤਿੰਨ ਸਾਧ ਸੰਗਤ ਨਿਯਮ ਮੰਨੇ ਹੈ, ਇੱਕ ਉਹ ਆਪਣੇ ਔਲੀਆਂ ਨੂੰ ਮੰਨਦੇ ਨੇ ਜਿਹਨਾਂ ਕੋਈ ਕਮਾਈ ਕੀਤੀ ਭਾਵ ਸੰਤਾਂ ਦਾ ਬਚਨ,
दूसरा धर्म के आगू जिहड़े पैगंबर हैं उन्हां दा वचन मानते ने अते तीसरा वह खुदा दे भरोसा रखते हैं। साहबां ने इत्थे तिन्ने गल्लां कह दियां भी संतां दा वचन मन अपने पैगंबरां दे उत्ते कहिंदे भी भरोसा रख ते रब की जिहड़ी रजा है उहदे विच चलना कर ते सारयां दे उत्ते कहिंदे भी अमित मेहर कर दया कर। ये चौथा गुण नाल सतगुरु साहब ने कहता भी संतां भगतां नूं मनदे आ पैगंबरां दी आग्या चलदे आ रब की आग्या मनदे आ नाल दया सब ते करनी है क्योंकि दया चों धर्म पैदा हुंदा ये गुरु नानक साहब का दृढ़ मनना है। गुरु नानक देव महाराज कहिंदे ने भी जिहड़ा बंदा दयावान नहीं वह धर्मी कहा ही नहीं सकता। सतगुरु साहब का वचन आप नित पढ़ते हैं धौल धर्म जिन्हें धरती चुकी है ना वह बलद केड़ा है क्योंकि सनातनी मानते ने भी बलद ने सिंगा दे चुकी। महाराज कहिंदे हैगा दे बलद ही है पर वह धर्म रूपी बलद है आ बलद नहीं है जिन्हों तुसी मनिया है पर वह बलद नू जाया कने दया का पूत कहिंदे दया का पुत्र है दया जो पैदा होंदा है धर्म ते धर्म दे आसरे खलोती है सारी धरती सारी दुनिया ते धर्म पैदा ही नहीं हो सकता जे तुहाडे च दया नहीं ना। किसी का दुख वेख के तुहानू दुख नहीं लगता किसी की लोड़ जिहड़ी पूरी करन दी तुहाडे अंदर भावना नहीं है किसी का तन ढकण दे वास्ते तुहाडे मन विच लचक नहीं है। जे तुहाडे मन विच किसी दे जुल्म हुंदा वेख के तुहानू रोटी हजम हुंदी है ते रात नू नींद आउंदी है समझ लो तुहाडे च दया नहीं है। जे दया नहीं है तो तुसी धर्मी नहीं हो। सतगुरु महाराज कहिंदे सारिया जीवां ते जे तू रहमत करे तो तदे ही कहिंदे तां ही तू मुसलमान तद तां तू मुसलमान कहावें भी मैं मुसलमान एवें काजी तू हंकार जिहा कादा करदा है बस अपनी हौमे चुकी हुई है शुभ गुण तू कोई ग्रहण नहीं कीता। महला चौथा जो इस तरह का वचन गुरु नानक देव साहब जी का पंजवें पातशाह दे वेले सिखा ने सुनिया तां उह कहण लगे महाराज मुसलमान नूं तां गुरु साहब ने कहता भी इदां दा पक्का सच्चा मुसलमान बण। उह कई हिंदू सन उह कहिंदे महाराज हिंदू वास्ते की उपदेश है वह भी सानू दो भी हिंदू पक्का किहो जिहा होवे। साहब कहिंदे भी वह गुरु रामदास जी ने पहला ही उपदेश दिता है कला हिंदू नू क्यों हिंदू सिखा दे मुसलमाना नू तिन्हां नू सांझा उपदेश ही दिने हैं संबोधन उदों हिंदू नू करके कहा सी हुण ये मुसलमान हिंदू सब सिखां वास्ते सांझा उपदेश गुरु रामदास साहब जी दिंदे हन। पर हर काम क्रोध झूठ निंदा साहब जी कहिंदे भी जे तू पक्का धर्मी बनना है ना पर हर नाम है परे कर दे हटा दे परे कर दे लांबे त्याग दे की चीज काम मंद वासना त्याग क्रोध चित दी तीक्षण बिरति कहिंदे एवें दंदियां जिहियां पीसी जाणियां हर इक नाल क्रोध करी जाना क्रोध मत्थे दियां तिउड़ियां नवार दे परे कर दे झूठ बोलना गल गल ते झूठ जिन्ना चिर साध संगत बोलते नहीं रोटी नहीं हजम होंदी जिवें कोई दवाई होवे झूठ ही बोली जाने आपां। सतगुरु महाराज कहिंदे झूठ बोलना त्याग दे फिर निंदा निंदा करन तों बगैर भी रह नहीं सकते जिन्ना चिर किसी बारे बदनामी का कोई लफज ना ना कहीए जे कोई किसी की वड्याई कर देना फलाना भला कहिंदे जानदा मैं चंगी तरह तैनू नहीं पता आयो करके बस निंदा करनी है ये निंदा का जिहड़ा उगण है इहदा महाराज कहिंदे त्याग दे काम क्रोध झूठ निंदा। पर हर काम क्रोध झूठ निंदा इन्हां दा कहिंदे भी त्याग करे ताज माया अहंकार चुकावे माया दा मोह भी तज दवे माया गुजरान ता है पर माया जिंदगी थोड़ा है माया दा कहिंदे भी मोह नहीं करना मोह करेगा तो माया दा आउण जाणी है फिर बंदा दुखी हुंदा है। कई कहिंदे भी माया टिकदी नहीं अरदासां करवाउणगे भी इह टिकण वाली चीज़ ही नहीं है माया टिकन वाली चीज नहीं है एक भुलेखा कढ़ दो एवें कोई जे आखे भी माया टिके ये तो आई चलाई चलदी मर्यादा ही ये बनाई है परमेश्वर ने इहनू बस आई चलाई समझे तो ठीक है जे इहदे नाल मोह पा के बह जाए ना फिर बंदा औखा हुंदा तां महाराज साहिब जी कहिंदे भी माया का मोह तज त्याग दवे छड्ड दवे
ਤੇ ਮਾਇਆ ਦਾ ਮੋਹ ਤਿਆਗਣ ਦੇ ਨਾਲ ਇਹ ਤਿਆਗ ਪੁਣੇ ਦਾ ਹੰਕਾਰ ਵੀ ਕਹਿੰਦੇ ਵੀ ਚੁਕਾਵੇ ਦੂਰ ਕਰਦੇ ਹੰਕਾਰ ਵੀ ਨਾ ਕਰੇ ਕਿਸੇ ਤਰ੍ਹਾਂ ਦਾ ਤਜ ਕਾਮ ਕਾਮਨੀ ਮੋਹ ਤਜ ਤਜ ਕਾਮ ਕਾਮ ਦਾ ਫੁਰਨਾ ਕਹਿੰਦੇ ਤਿਆਗ ਦੇਵੇ ਕਾਮਣੀ ਪਰਾਈਆਂ ਇਸਤਰੀਆਂ ਦੇ ਰੂਪ ਵੇਖਣੇ ਉਹਨਾਂ ਬਾਰੇ ਮੰਦੇ ਖਿਆਲ ਰੱਖਣੇ ਇਹਨਾਂ ਨੂੰ ਤਿਆਗ ਦੇਵੇ ਤੇ ਮੋਹ ਆਦਿਕ ਜੋ ਹੈ ਸਰੀਰਾਂ ਦਾ ਇਹ ਵੀ ਪਾਤਸ਼ਾਹ ਜੀ ਕਹਿੰਦੇ ਤਜੇ ਇਹਨੂੰ ਵੀ ਛੱਡਣਾ ਕਰੇ ਤਾ ਅੰਜਨ ਮਾਹੀ ਨਿਰੰਜਨ ਪਾਵੇ ਤਾਂ ਫਿਰ ਇਹੋ ਜਿਹੜੇ ਅਵਗੁਣਾਂ ਦਾ ਤਿਆਗ ਕਰਨ ਵਾਲਾ ਹਿੰਦੂ ਹੈ ਨਾ ਉਹ ਅੰਜਨ ਕੀ ਹੈ ਕਾਲਖ ਸੰਸਾਰ ਮਾਇਆ ਵਿੱਚ ਮਾਹੇ ਰਹਿੰਦਾ ਹੋਇਆ ਨਿਰੰਜਨ ਕੀ ਹੈ ਕਾਲਖ ਮਾਇਆ ਤੋਂ ਰਹਿਤ ਪਾਵ ਵਾਹਿਗੁਰੂ ਉਹਨੂੰ ਪਾ ਸਕਦਾ ਹੈ ਉਹਨੂੰ ਫਿਰ ਪ੍ਰਾਪਤ ਕਰ ਲੈਂਦਾ ਹੈ ਇੱਥੇ ਭਾਵੇਂ ਮਹਾਰਾਜ ਸਾਹਿਬ ਨੇ ਪਰਾਏ ਸਰੀਰਾਂ ਦੀ ਗੱਲ ਕੀਤੀ ਹੈ ਪਰ ਇਹ ਵੀ ਨਹੀਂ ਵੀ ਜੋ ਹਰ ਵੇਲੇ ਚੰਬੜ ਕੇ ਹੀ ਬੈਠੇ ਰਹਿਣਾ ਵੀ ਆਪਣਾ ਵੀ ਅਸੀਂ ਤਾਂ ਗ੍ਰਿਸ਼ਤੀਆਂ ਹੀ ਹੈ ਵੀ ਉਹ ਵੀ ਮੋਹ ਨਾਲ ਛੱਡਣਾ ਹੀ ਹੈ ਵੀ ਪਰਾਏ ਸਰੀਰਾਂ ਵੱਲ ਪਰ ਪੁਰਖ ਵੱਲ ਪਰ ਇਸਤਰੀ ਵੱਲ ਦੋਵਾਂ ਨੂੰ ਸਾਂਝਾ ਉਪਦੇਸ਼ ਹੈ ਵੀ ਭੈੜੀ ਨਿਗਾਹ ਦੇ ਨਾਲ ਨਹੀਂ ਵੇਖਣਾ ਪਰ ਇਹਦਾ ਇਹ ਭਾਵ ਹੀ ਨਹੀਂ ਹੈ ਵੀ ਤੁਸੀਂ ਰੱਬ ਭਲਾ ਹੀ ਦਿਓ ਆਪਣੇ ਗ੍ਰਿਸ਼ ਦੇ ਕੰਮਾਂ ਦੇ ਵਿੱਚ ਲੱਗ ਕਰਕੇ ਇਹਨਾਂ ਉਗਣਾਂ ਨੂੰ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਛੱਡ ਦੇਵੇ ਜੇ ਤਾਂ ਫਿਰ ਗ੍ਰਿਸ਼ਤ ਵਿੱਚ ਰਹਿੰਦਿਆਂ ਹੋਇਆਂ ਵੀ ਵਾਹਿਗੁਰੂ ਪ੍ਰਾਪਤ ਹੋ ਜਾਂਦਾ ਹੈ ਤਜ ਮਾਨ ਅਭਿਮਾਨ ਪ੍ਰੀਤ ਸੁਤ ਦਰ ਫਿਰ ਮਹਾਰਾਜ ਸਾਹਿਬ ਜੀ ਕਹਿੰਦੇ ਪਿਆਰਿਆ ਛੱਡ ਦੇ ਤਜ ਮਾਨ ਜਿਹੜਾ ਆਪਣਾ ਸਨਮਾਨ ਕਰਾਉਣ ਦੀ ਇੱਛਾ ਰਹਿੰਦੀ ਨਾ ਵੀ ਮੇਰਾ ਮਾਨ ਹੋਵੇ ਮੇਰੇ ਗੱਲ 'ਚ ਹਾਰ ਪੈਣ ਜਿੱਥੇ ਜਾਵਾਂ ਲੋਕ ਆਓ ਭਗਤ ਕਰਨ ਆਪਣਾ ਇਹੋ ਜਿਹਾ ਕਹਿੰਦੇ ਵੀ ਐਵੇਂ ਮਾਣ ਸਤਿਕਾਰ ਜਿਹਾ ਕਰਾਉਣ ਦੀ ਜਿਹੜੀ ਇੱਛਾ ਇਹਨੂੰ ਤਿਆਗ ਦੇ ਇਹ ਕੋਈ ਗੱਲ ਨਹੀਂ ਹੁੰਦੀ ਐਵੇਂ ਬੁਲਬੁਲਾ ਹੀ ਹੈ ਬੁਲਬੁਲਾ ਪਾਣੀ ਤੋਂ ਉੱਤੇ ਹੋ ਜਾਂਦਾ ਕੁਝ ਸਮੇਂ ਲਈ ਉਹ ਬੜਾ ਫੁੱਲਦਾ ਵੀ ਮੈਂ ਪਾਣੀ ਤੋਂ ਉੱਚਾ ਹੈ ਉਹ ਫਿਰ ਲੱਭਦਾ ਹੀ ਨਹੀਂ ਵੀ ਗਿਆ ਕਿੱਥੇ ਪਾਣੀ ਤਾਂ ਉੱਥੇ ਰਹਿੰਦਾ ਕਹਿੰਦੇ ਵੀ ਇਹ ਬੁਲਬੁਲਾ ਜਿਹਾ ਹੀ ਹੈ ਵੀ ਮੈਨੂੰ ਸਰੋਪਾ ਮਿਲ ਜੇ ਮੇਰਾ ਨਾਮ ਆ ਜੇ ਅਖਬਾਰ 'ਚ ਫੋਟੋ ਆ ਜੇ ਕੋਈ ਧਾਰਮਿਕ ਸਮਾਗਮ ਹੁੰਦਾ ਨਾ ਅੱਗੇ ਅੱਗੇ ਭੱਜੇ ਫਿਰਦੇ ਨੇ ਸਾਡੇ ਲੋਕ ਪੰਜ ਪਿਆਰਿਆਂ ਤੋਂ ਅੱਗੇ ਮਰਿਆਦਾ ਹੈ ਅੱਗੇ ਨਿਸ਼ਾਨ ਸਾਹਿਬ ਪੰਜ ਪਿਆਰੇ ਗੁਰੂ ਗ੍ਰੰਥ ਸਾਹਿਬ ਉਹ ਤੋਂ ਪਿੱਛੇ ਕੋਈ ਆਪਣੀ ਗੱਲ ਕਰਨੀ ਕਰ ਲਓ ਪਰ ਇੰਨੇ ਮਾਣ ਵਿੱਚ ਅੰਨੇ ਹੋ ਗਏ ਆ ਵੀ ਗੁਰੂ ਕੇ ਨਿਸ਼ਾਨਾਂ ਅੱਗੇ ਗੁਰੂ ਦੇ ਪੰਜ ਪਿਆਰਿਆਂ ਅੱਗੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜੁੱਤੀਆਂ ਲੈ ਕੇ ਭੱਜੇ ਫਿਰਦੇ ਅੱਗੇ ਅੱਗੇ ਵੀ ਮੈਂ ਵੀ ਅਸੀਂ ਆਹ ਕਰਤਾ ਅਸੀਂ ਉਹ ਕਰਤਾ ਮਾਣ ਦੀ ਇੱਛਾ ਹੈ ਨਾ ਮੈਨੂੰ ਸਰੋਪਾ ਮਿਲ ਜੇ ਮੇਰੀ ਖਬਰ ਲੱਗ ਜੇ ਮੈਂ ਦੱਸਦਾ ਵੀ ਮੈਂ ਆਹ ਕਰ ਦਿੱਤਾ ਹੈ ਮਰਿਆਦਾ ਹੀ ਭੁੱਲ ਗਏ ਇਹੋ ਜਿਹੀ ਮਾਣ ਦੀ ਕਹਿੰਦੇ ਵੀ ਮਾਨਸਿਕਤਾ ਐਸੀ ਲੋਕ ਅਸਲ ਦੇ ਵਿੱਚ ਮਰਿਆਦਾ ਨਹੀਂ ਪੜ੍ਹਦੇ ਵੋਟਾਂ ਵਾਲੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਵੋਟਾਂ ਦਾ ਮਤਲਬ ਹੈ ਉਹਨਾਂ ਨੂੰ ਧਰਮ ਦਾ ਕੀ ਪਤਾ ਹੈ ਧਰਮ ਦੀ ਮਰਿਆਦਾ ਕੋਈ ਨਹੀਂ ਪਤਾ ਅੱਗੇ ਅੱਗੇ ਬਸ ਉਹ ਹੀ ਭੱਜੇ ਫਿਰਦੇ ਹਨ ਅਤੇ ਨਾਲੇ ਬੇਅਦਬੀ ਕਰਦੇ ਹਨ ਇਹਦੇ ਨਾਲੋਂ ਚੰਗਾ ਵੀ ਤੁਸੀਂ ਇਹੋ ਜਿਹਾ ਕਾਰਜ ਕੱਢੋ ਹੀ ਕਰੋ ਹੀ ਨਾ ਕੋਈ ਜੇ ਕੋਈ ਆਪਾਂ ਕੋਈ ਸਮਾਗਮ ਕਰਨਾ ਤੇ ਜੇ ਗੁਰੂ ਦੇ ਅੱਗੇ ਅੱਗੇ ਭੱਜਣਾ ਹੈ ਪੰਜਾਂ ਪਿਆਰਿਆਂ ਦੇ ਅੱਗੇ ਅੱਗੇ ਫਿਰ ਤੁਸੀਂ ਭੱਜ ਲਓ ਹਾਂ ਤੁਸੀਂ ਤੁਹਾਨੂੰ ਹੀ ਗੁਰੂ ਮੰਨ ਲੈਂਦੇ ਹਾਂ ਵੀ ਮਹਾਰਾਜ ਦੀ ਸਵਾਰੀ ਕਿਉਂ ਲਿਆਉਣੀ ਹੈ ਤੁਸੀਂ ਅੱਗੇ ਅੱਗੇ ਤੁਰੋ ਅਸੀਂ ਤੁਹਾਡੇ ਮਗਰ ਤੁਰ ਪੈਂਦੇ ਹਾਂ ਵੀ ਤੁਸੀਂ ਬੜੇ ਪੱਕੇ ਹੋ ਜੀ ਭੱਜ ਤਾਂ ਤੁਸੀਂ ਉੱਥੋਂ ਚਾਰ ਕਰਮਾਂ ਜਾ ਕੇ ਵਾਪਸ ਆਉਣਾ ਬਸ ਫੋਟੋ 'ਚ ਖਬਰ ਅਖਬਾਰ 'ਚ ਫੋਟੋ ਲਵਾਉਣੀ ਸੀ ਚੈਨਲ 'ਚ ਖਬਰ ਲਵਾਉਣੀ ਭੱਜ ਤਾਂ ਤੁਸੀਂ ਆਉਣਾ ਜਾਂ ਤਾਂ ਫਿਰ ਤੁਸੀਂ ਹੀ ਬਣ ਜਾਓ ਨਾ ਪੰਜ ਪਿਆਰੇ ਤੁਸੀਂ ਬਣ ਜਾਓ ਕਹੋ ਵੀ ਅਸੀਂ ਵੀ ਸਾਰਾ ਕੁਝ ਹੈ ਗੁਰੂ ਗ੍ਰੰਥ ਸਾਹਿਬ ਦੀ ਕੀ ਲੋੜ ਹੈ ਤੁਸੀਂ ਵੀ ਕਹੋ ਵੀ ਅਸੀਂ ਬੈਠਣਾ ਇੱਥੇ ਇਹੋ ਜਿਹਾ ਸਾਡਾ ਢੰਗ ਤਰੀਕਾ ਹੋਇਆ ਇੱਕ ਦੀ ਗੱਲ ਨਹੀਂ ਹੈ ਕਦੀ ਇਹਨੂੰ ਕਦੀ ਇਹ ਨਾ ਲੈਣਾ ਵੀ ਕਿਸੇ ਇੱਕ ਬੰਦੇ ਵਾਸਤੇ ਆਪਾਂ ਇਹ ਗੱਲ ਕਰਦੇ ਇਹ ਸਾਡੇ ਸਾਰਿਆਂ ਦੀ ਗੱਲ ਹੈ ਇਹ ਸਾਡੀ ਹਾਲਤ ਇੱਦਾਂ ਦੀ ਹੋਈ ਹੈ ਜਿਹੜੇ ਵੀ ਬੰਦੇ ਨੂੰ ਕੋਈ ਥੋੜ੍ਹਾ ਜਿਹਾ ਮਾਣ ਦੀ ਇੱਛਾ ਹੁੰਦੀ ਉਹ ਮਰਿਆਦਾ ਭੁੱਲ ਜਾਂਦਾ ਉਹ ਅੱਗੇ ਅੱਗੇ ਐਂ ਭੱਜਾ ਫਿਰਦਾ ਉਹਨੂੰ ਭੁੱਲ ਹੀ ਜਾਂਦਾ ਵੀ ਗੁਰੂ ਸਾਹਿਬ ਨੇ ਲੇਖਾ ਲੈਣਾ ਬਣ ਕੇ ਵੀ ਫਿਰ ਜੋ ਤਰਲੇ ਕੱਢੇਗਾ ਮਹਾਰਾਜ ਬਖਸ਼ ਦਿਓ ਪਹਿਲਾਂ ਤੂੰ ਗਲਤੀਆਂ ਨਾ ਕਰ ਕੁਝ ਗਲਤੀਆਂ ਦਾ ਨਹੀਂ ਪਤਾ ਹੁੰਦਾ ਪਰ ਜਿਹੜੀਆਂ ਮਰਿਆਦਾ ਦਾ ਪਤਾ ਉਹ ਤਾਂ ਨਹੀਂ ਕਰਨੀਆਂ ਚਾਹੀਦੀਆਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਵੀ ਮਾਣ ਦੀ ਇੱਛਾ ਛੱਡਦੇ ਆ ਜਿਹੜਾ ਵੀ ਮੇਰਾ ਸਤਿਕਾਰ ਹੋਵੇ ਮੈਨੂੰ ਸਰੋਪੇ ਪੈਣ ਮੇਰੇ ਗੱਲ 'ਚ ਹਾਰ ਪੈਣ ਜੇ ਨਹੀਂ ਕਿਸੇ ਨੇ ਮਾਣ ਕੀਤਾ ਫਿਰ ਫੂੰ ਫੂੰ ਕਰੇ ਵੀ ਮੈਨੂੰ ਕਿਸੇ ਨੇ ਪੁੱਛਿਆ ਨਹੀਂ ਇਹੋ ਜਿਹੀ ਇੱਛਾ ਛੱਡਦੇ ਅਭਿਮਾਨ ਫਿਰ ਅਭਿਮਾਨ ਵੀ ਛੱਡਦੇ ਮੇਰੇ ਵਿੱਚ ਆਹ ਗੁਣ ਹੈ ਮੈਂ ਬੜਾ ਗੁਣੀ ਹਾਂ ਲੋਕ ਮੇਰੇ ਪਿੱਛੇ ਚੱਲਦੇ ਮੇਰਾ ਨਾਮ ਜਾਣਦੇ ਇਹੋ ਜਿਹਾ ਅਭਿਮਾਨ ਜਿਹੜਾ ਹੈ ਇਹ ਵੀ ਤਿਆਗ ਦੇ ਪ੍ਰੀਤ ਪ੍ਰੀਤ ਕਰਨੀ ਆਪਣੇ ਸਰੀਰ ਦੇ ਨਾਲ ਹੋਰ ਪਦਾਰਥਾਂ ਦੇ ਨਾਲ ਇਹੋ ਜਿਹੀ ਮਹਾਰਾਜ ਕਹਿੰਦੇ ਵੀ ਪ੍ਰੀਤੀ ਛੱਡ ਤਜ ਤਜ ਮਾਨ ਅਭਿਮਾਨ ਪ੍ਰੀਤ ਸੁਤ ਦਰ ਫਿਰ ਗੁਰੂ
नानक गुरु रामदास साहिब जी कहिंदे वी प्रीत अपनी देह दी ते सुत अपने पुत्र धियां दी प्रीत अदे फिर दारा इस्त्री दी बहुती प्रीत वी ठीक है वी तेरे बच्चे है तेरा परिवार है घरवाली है जे तू उन्हां नूं छड्ड के कुछ समा आ के संगत वी बैठ जाएगा हुण कदे उड तां नहीं चले तेरे ही रहने हन तेरियां धियां पुत रहने हैं तेरी घरवाली सगों उन्हां नूं वी नाल लै के आ चल जे आ बच्चे नहीं आ सकते छोटे हजे जां स्कूले गए है घरवाली हजे कम कर रही कहिंदे फिर तू आ जा भी ओह कदे हर समय तू जिहड़ा आखे भी ये मैं उत्थे किले ना बजा रहा उत्थे बैठा रहा वो भज चले कहते गुरु घर आ जा कहते भी यहो जी प्रीत जिहड़ी है भी पता नहीं है भी की कर लेना महाराज साहब के दर ते उत्थे समा नहीं है गुरु साहब की बाणी पढ़न लई समा नहीं है संगत विच हाजरी भरन लई समा नहीं है ते घर दे विच जिहड़ा है वह उवें ही बच्चियां नूं एवें चट्टी होई जाणा भी पता है भी तेरे है प्यार करदा है पर रब नूं भुला ही दित्ता जिन्हें दिते है जिन्हें दिते सन जिन्हें इस्त्री दिती है तेरी धर्म पत्नी बनाई जिन्हें तेनों धियां तेनों पुत्र वह परमेश्वर भुल ही गया जिन्हें सब कुछ दिता सी है उस वाहिगुरू का नाम नहीं ओदा शुकराना नहीं बस उत्थे ही लगा रहना ये महाराज कहिंदे प्रीत छड्ड दे तज प्यास आस राम लिव लावे फिर जो खाण पीण दी हर समय प्यास लगी रहिंदी है वो प्यास दूर कर जिहड़ी हर समय कोई ना कोई आसा ला के बैठा रहना है पहला आसा होंदी भी इन्ने क मिल जाण इन्ना क पदार्थ मिल जे वह मिल गया फिर आस होंगी भी हूँ कहते डबल हो जाए फिर आस होंगी भी थोड़े होर कहते आसा हर वे जी लाई रखदा ये आस पदार्थों की प्यास छड ते राम परमेश्वर के नाम अपने चित की लिव बिरती लावे लाना कर तू पक्का हिंदू है वह हिंदू उपदेश सी फिर नाल ही यही जड़े औगण सिख छे महाराज कहते तू वाहेगुरु ना लिव लावे तू पक्का सिख है यही अवगुणा का त्याग मुसलमान करे ते खुदा दे नाम नाल बिरती जोड़े ता महाराज साहब कहिंदे तू सच्चा मुसलमान है ये भी सारिआं नूं सांझा उपदेश दिंदे हन नानक सच मन वसै गुरु रामदास साहब कहिंदे अवगुणा नूं त्यागण तों बाद फिर जदों सच्चा परमेश्वर तेरे मन दे विच वस जावे सच शब्द हर नाम समावै जो सच्चा शब्द है गुरु साहब जी का उपदेश उस शब्द के द्वारा हरि परमेश्वर के नाम जपद्या नामी परमेश्वर जी समावे समा जावेगा नाम जपद्या गुरबाणी पढ़द्या वाहेगुरु का ही रूप हो जावेगा गुरु नानक देव महाराज साहब जी की यह पौड़ी है सतगुरु जी उपदेश देंदे हैं गरीब नवाज हिंदू मुसलमान सिखा सांझा उपदेश देंदे इस कह रहे ने पौड़ी विच भी किसी भी धर्म के व्डे व्डे जोड़े लोग जागीरदार राजे महाराजे हंकार करते हैं उन्होंने हंकार पदार्थों के चक्कर च पै के रब ना भुल जाए वह दसते ने कह तो राजी रईयत सिकदार जो राजे महाराजे हैं रईयत जो ना राजा की प्रजा है सिकदार सिकदार एक पतवंता जोड़ा कोई आगू हों पहला कहते सन जिमें कोई तहसीलदार वर्गा कोई आगू हो जिदी गल लोग मनन पहला हूँ दे हिसाब ना जो वेखोगे फिर नहीं जा सिकदार नाम चौधरी का भी है सिकदार नाम सरदार नू कह देंदे ने जा सिकदार तो भाव है थानेदार महाराज कहिंदे भावें कोई राजा है भावें किसी राजे की प्रजा है जा जिहड़े राजे दे अगे काम चलाउण वाले थानेदार आदिक हन कोई भी कहते कोई भी संसार विच रहस्यो नहीं रहेगा राजे भी तुर जाते ने राजयां दी प्रजा भी तुर जाती है अफसर वड्डे वड्डे बने हंकारे आफरे हंकार करते प्रजा नूं तंग करते दुखी करते महाराज कहते रहना तो किसी भी नहीं है अगे तो हिसाब किताब फिर तुहाडा लैना ही है ना भी इत्थे राजे बन के किन्ना तुसीं प्रजा दे जुल्म कमाया परजा हो के तुसी क्यों नहीं जुल्म के खिलाफ आवाज चुकी नाम क्यों नहीं जपया थानेदार बन गया इन्हें हुण रब ते नहीं बन गया भी लोगों नूं मारी जावेगा सो इस तरह जिहड़े अपने आप सिकदार थानेदार ने कोई परजा है
जां कोई किसे प्रकार दे नाल राजा है इन्हां विचों किसे ने भी संसार विच नहीं रहना। हट पटन बाजार हट हटियां दुकाना बनिया होईयां ने पट्टण नाम शहर दा पट्टण होवे पत्तण जिवें कोई दरिया दे समुंदर दे कंडे ते जिहड़ा शहर वसिया होंदा उहनूं पट्टण कह दिंदे सी हुण अर्थ लै लैंदे ने शहर दा कि जिहड़े वड्डे वड्डे कहिंदे वी शहर हन अते फिर शहरां दे विच जिहड़े बणे होए तरां तरां दे बाजार हन बाजारां विच बणियां होईयां तरां तरां दे सौदियां दीआं दुकानां हन। हुकमे टहसियो रब दा जदों हुकम होया उहदे हुकम दे नाल सब कुछ टहसियो टह जावेगा टह जांदा है। ਇਹ ਜਿਹੜੀ ਰੌਣਕ ਜੀ ਵੇਖ ਕੇ ਰੱਬ ਨੂੰ ਭੁਲਾ ਦਿੰਦੇ ਆ ਨਾ ਮਹਾਰਾਜ ਕਹਿੰਦੇ ਇਹਨੂੰ ਵੇਖ ਕੇ ਭੁਲਾ ਨਾ ਇਹ ਰਹਿਣਾ ਥੋੜ੍ਹਾ ਕੁਝ ਇਹਦਾ ਮਾਲਕ ਦਾ ਜਦੋਂ ਹੁਕਮ ਹੋ ਗਿਆ ਉਹਨੇ ਦੇ ਇੱਕ ਛਿਣ ਦੇ ਵਿੱਚ ਸਭ ਕੁਝ ਮਲੀਆ ਮੇੜ ਕਰ ਦੇਣਾ ਉਹਨੂੰ ਕੋਈ ਮਹੀਨੇ ਕਈ ਸਾਲ ਥੋੜ੍ਹਾ ਲੱਗਣੇ ਤੈਨੂੰ ਬਣਾਉਂਦੇ ਆ ਇੱਥੇ ਪੰਜ ਪੰਜ ਸਾਲ ਦਸ ਦਸ ਸਾਲ ਲੱਗ ਜਾਂਦੇ ਕੋਈ ਚੀਜ਼ ਬਣਾਉਣੀ ਹੈ ਉਹ ਪਰਮੇਸ਼ੁਰ ਨੂੰ ਢਾਉਣ ਲੱਗਿਆ ਤਾਂ ਹੀ ਸਮਾਂ ਲੱਗਦਾ ਉਹ ਤਾਂ ਇੱਕ ਛਿਣ ਦੇ ਵਿੱਚ ਹੀ ਸਭ ਕੁਝ ਖਤਮ ਕਰ ਦਿੰਦਾ ਹੈ। ਇਸ ਕਰਕੇ ਕਹਿੰਦੇ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ ਜਿਵੇਂ ਪਰਮੇਸ਼ੁਰ ਦੇ ਹੁਕਮ ਨਾਲ ਸਭ ਕੁਝ ਨਾਸ ਹੋ ਜਾਂਦਾ ਹੈ ਨਾ ਇਵੇਂ ਹੀ ਕਹਿੰਦੇ ਜਦੋਂ ਬ੍ਰਹਮ ਗਿਆਨ ਹੁੰਦਾ ਹੈ ਤਾਂ ਮੋਹ ਰੂਪੀ ਰਾਜਾ ਵੀ ਨਹੀਂ ਰਹਿੰਦਾ ਰਾਜੇ ਦੀ ਪ੍ਰਜਾ ਹੈ ਮੋਹ ਦੀ ਕਾਮ ਕ੍ਰੋਧ ਕਹਿੰਦੇ ਇਹ ਵੀ ਨਹੀਂ ਰਹਿੰਦੇ ਸਕਦਾਰ ਤੋਂ ਲਿਆ ਹੈ ਹੰਕਾਰ ਕਿਉਂਕਿ ਥਾਣੇਦਾਰ ਚ ਆਕੜ ਹੁੰਦੀ ਹੈ ਨਾ ਇਹ ਨਹੀਂ ਸਿੱਧੇ ਮੂੰਹ ਕੁੰਦੇ ਕਿਸੇ ਨੂੰ ਪੁਲਸੀਏ ਇਹ ਤੋਂ ਫਿਰ ਵਿਦਵਾਨ ਅਰਥ ਕਰਦੇ ਹੈ ਹੰਕਾਰ ਕਹਿੰਦੇ ਵੀ ਹੰਕਾਰ ਵੀ ਬ੍ਰਹਮ ਗਿਆਨ ਹੋਣ ਤੇ ਫਿਰ ਰਹਿੰਦਾ ਨਹੀਂ ਹੈ। ਹਟ ਪਟਣ ਬਾਜਾਰ ਹਟ ਪਟਣ ਪਟਣ ਨਾਮ ਹੈ ਸ਼ਹਿਰ ਦਾ ਸ਼ਹਿਰ ਤੋਂ ਭਾਵ ਜਿਹੜਾ ਸਰੀਰ ਹੈ ਸਾਡਾ ਅਤੇ ਫਿਰ ਇਹਦੇ ਵਿੱਚ ਜਿਹੜੀਆਂ ਹੱਟੀਆਂ ਕੀ ਹੈ ਜਿਹੜੇ ਸਾਡੇ ਕਰਮ ਇੰਦਰੇ ਗਿਆਨ ਇੰਦਰੇ ਰੂਪੀ ਹੱਟੀਆਂ ਹਨ ਅਤੇ ਬਾਜ਼ਾਰ ਕੀ ਹੈ ਵਿਸ਼ੇ ਵਿਕਾਰਾਂ ਰੂਪੀ ਜਿਹੜੇ ਬਾਜ਼ਾਰ ਹਨ। ਜਦੋਂ ਬ੍ਰਹਮ ਗਿਆਨ ਹੋ ਜਾਂਦਾ ਫਿਰ ਪਰਮੇਸ਼ੁਰ ਦੇ ਹੁਕਮ ਨਾਲ ਸਭ ਕੁਝ ਢਹਿ ਜਾਂਦਾ ਭਾਵ ਮੰਦੇ ਕਰਮ ਵੀ ਨਾਲ ਹੀ ਖਤਮ ਹੁੰਦੇ ਨੇ ਭਾਵ ਇਹ ਵੀ ਜਣਾਇਆ ਵੀ ਬ੍ਰਹਮ ਗਿਆਨ ਹੋਇਆ ਮਾੜੇ ਕੰਮ ਦੂਰ ਹੋ ਜਾਂਦੇ ਨੇ ਮਾੜੇ ਖਿਆਲ ਪਰ ਅਸਲ ਵਿੱਚ ਸੰਸਾਰ ਰਹਿਣਾ ਨਹੀਂ ਜਦੋਂ ਮਾਲਕ ਨੇ ਹੁਕਮ ਕਰਤਾ ਪੱਕੀ ਬੰਕ ਦੁਆਰ ਆਸ਼ਾ ਕਹਿੰਦੇ ਮਾਣ ਹੰਕਾਰ ਨਾ ਕਰ ਵੀ ਮੇਰੇ ਵੀ ਬੜੇ ਹੀ ਪੱਕੇ ਕਹਿੰਦਾ ਵੀ ਪੱਕੇ ਪੱਕੇ ਮਕਾਨ ਨੇ ਜਾਂ ਬੰਕ ਦੁਆਰ ਬੰਕ ਨਾਮ ਹੁੰਦਾ ਬੜੇ ਸੁੰਦਰ ਦਰਵਾਜ਼ੇ ਨੇ ਕਲਬੂਤੀ ਦਰਵਾਜ਼ੇ ਉੱਤੇ ਕਈ ਤਰ੍ਹਾਂ ਦੀ ਕਹਿੰਦਾ ਵੀ ਘਾੜਤ ਘੜੀ ਹੈ ਇੱਕ ਤਾਂ ਸਿੰਧੀਏ ਦੇ ਤਖਤੇ ਲਾ ਦਿੰਦੇ ਨੇ ਨਾ ਇੱਕ ਉਹਦੇ ਉੱਤੇ ਜਿਵੇਂ ਕਾਰੀਗਰ ਨੇ ਮਿਹਨਤ ਕਰ ਕਰਕੇ ਦਰਵਾਜ਼ਿਆਂ ਦੇ ਉੱਤੇ ਕੋਈ ਚਿੱਤਰ ਬਣਾਇਆ ਹੋਵੇ ਕੋਈ ਘਾੜਤ ਘੜੀ ਹੋਵੇ ਇੱਦਾਂ ਦੇ ਕਹਿੰਦੇ ਵੀ ਬਹੁਤ ਸੋਹਣੇ ਬੰਕੇ ਜਿਨ੍ਹਾਂ ਨੂੰ ਦਰਵਾਜ਼ੇ ਲੱਗੇ ਹੋਣ ਇਹੋ ਜਿਹੜੇ ਪੱਕੇ ਮਕਾਨ ਹਨ ਜਿਨ੍ਹਾਂ 'ਚ ਤੂੰ ਰਹਿੰਦਾ ਹੋਇਆ ਮਾਣ ਕਰਨ ਲੱਗ ਪੈਂਦਾ ਹੈ। ਮੂਰਖ ਜਾਣ ਆਪਣੇ ਸ਼ਾਇਦ ਕਹਿੰਦੇ ਵੇਖੋ ਇਹ ਬੰਦਾ ਕਿੱਡਾ ਮੂਰਖ ਬਣ ਜਾਂਦਾ ਏ ਮੂਰਖ ਇਹਨਾਂ ਨੂੰ ਆਪਣੇ ਜਾਣਦਾ ਹੈ ਇਹ ਪਤਾ ਹੀ ਨਹੀਂ ਵੀ ਛੱਡ ਕੇ ਤੁਰ ਜਾਣਾ ਹੈ ਇੱਥੇ ਬੈਠੇ ਰਹਿਣਾ ਆਪਣਾ ਤੇ ਤੇਰਾ ਤਾਂ ਹੈ ਜੇ ਬੈਠਾ ਹੀ ਰਹਿ ਕੋਈ ਬੰਦਾ ਵਿਖਾ ਵੀ ਆ ਤਾਂ ਜੀ ਇੱਕ ਹਜ਼ਾਰ ਸਾਲ ਦਾ ਵੇਖੋ ਬੈਠਾ ਹੈ ਵੀ ਇਹ ਆਪਣੇ ਘਰ 'ਚ ਇੱਕ ਕਰੋੜ ਸਾਲ ਦਾ ਬੈਠਾ ਹੈ ਇਹ ਤੁਰੇ ਤਾਂ ਜਾਂਦੇ ਆ ਪਰ ਮੂਰਖ ਆਪਣਾ ਸਮਝ ਬੈਠਦਾ ਬਾਹਰ ਖਲੋ ਕੇ ਉਹ ਉੱਥੇ ਦੂਰ ਜੇ ਕੋਈ ਪੁੱਛੇ ਘਰ ਉਂਗਲੀ ਜੀ ਕਰਕੇ ਕਹਿੰਦਾ ਉਹ ਸਾਹਮਣੇ ਕੋਠੀ ਕਹਿੰਦਾ ਆਪਣੀਆਂ ਹੀ ਹੈ ਉਹ ਫਲਾਨਾ ਘਰ ਉਹ ਸਭ ਆਪਣਾ ਹੀ ਹੈ ਮਹਾਰਾਜ ਕਹਿੰਦੇ ਵੀ ਇਹਦੇ ਨਾਲੋਂ ਇਹ ਵੀ ਅਭਿਆਸ ਕਰਿਆ ਕਰ ਦਰਵਾਜ਼ੇ ਦੇ ਬਾਹਰ ਖਲੋ ਕੇ ਇਹ ਵਿਚਾਰਿਆ ਕਰ ਵੀ ਆਹ ਕਿੱਡਾ ਸੋਹਣਾ ਘਰ ਹੈ ਪਰ ਇੱਕ ਦਿਨ ਮੈਂ ਛੱਡ ਜਾਣਾ ਅਤੇ ਜਿੱਥੇ ਜਾਣਾ ਉਹ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਨਾਮ ਜਪਣਾ ਕਹਿੰਦੇ ਘਰ ਦੇ ਬੂਹੇ ਗਾੜੀ ਖਲੋ ਕੇ ਐਵੇਂ ਆਕੜਿਆ ਹੀ ਨਾ ਕਰ ਵੀ ਮੇਰਾ ਹੈ ਉੱਧਰ ਨੂੰ ਮੂੰਹ ਕਰਕੇ ਵੀ ਵੇਖਿਆ ਕਰ ਵੀ ਆ ਮੈਂ ਛੱਡ ਜਾਣਾ ਕਿਉਂਕਿ ਵੱਡੇ ਵਡੇਰੇ ਵੀ ਛੱਡ ਗਏ ਆ ਉਹਨਾਂ ਨੇ ਜਿੱਦਾਂ ਦਾ ਬਣਾਇਆ ਸੀ ਉਹ ਛੱਡ ਗਏ ਆ ਜਿੱਦਾਂ ਦਾ ਮੈਂ ਬਣਾਇਆ ਇਹ ਵੀ ਛੱਡ ਜਾਣਾ ਹੈ ਅੱਗੇ ਤੋਂ ਅੱਗੇ ਜਿਹੜਾ ਆਊਗਾ ਛੱਡ ਜਾਏਗਾ ਬੂਹੇ ਅੱਗੇ ਖਲੋ ਕੇ ਘਰ ਵੱਲ ਨੂੰ ਵੇਖ ਕੇ ਵੀ ਵਿਚਾਰ ਕਰਿਆ ਕਰ ਪਰ ਮੂਰਖ ਤਾਂ ਸਮਝਦਾ ਮੇਰਾ ਹੀ ਹੈ ਵੀ ਜਿਵੇਂ ਮੈਂ ਨਾਲ ਹੀ ਲੈ ਕੇ ਜਾਣਾ ਹੁੰਦਾ ਹੈ
ਇਹ ਮੂਰਖ ਇਹਨਾਂ ਵਿੱਚ ਲੱਗ ਕੇ ਰੱਬ ਨੂੰ ਭੁੱਲ ਜਾਂਦਾ, ਹੰਕਾਰ ਕਰਦਾ ਏ। ਦਰਬ ਭਰੀ ਭੰਡਾਰ, ਸਾਹਿਬ ਕਹਿੰਦੇ ਵੀ ਜਿਹੜੇ ਦਰਬ ਧਨ ਦੇ ਭੰਡਾਰੇ ਭਰੇ ਪਏ ਨੇ ਨਾ, ਜਿਹੜਾ ਬੈਂਕ ਬੈਲੈਂਸ ਜਿਹਾ ਏ, ਜਿਹਨੂੰ ਵੇਖ ਕੇ ਆਫਰਦਾ ਏ ਵੀ ਮੇਰੇ ਕੋਲ ਬੜੀ ਮਾਇਆ ਹੈ, ਬੜਾ ਹੰਕਾਰ ਕਰਦਾ ਏ। ਰੀਤੀ ਇੱਕ ਖਣੇ, ਕਹਿੰਦੇ ਵੀ ਇੱਕ ਖਣੇ ਇੱਕ ਪਲ ਵਿੱਚ ਹੀ ਮਾਲਕ ਇਹਨਾਂ ਨੂੰ ਰੀਤੇ ਖਾਲੀ ਕਰ ਦਿੰਦਾ। ਉਹ ਪਰਮੇਸ਼ਰ ਜਦੋਂ ਖਾਲੀ ਕਰਦਾ ਤਾਂ ਬਹੁਤਾ ਸਮਾਂ ਥੋੜ੍ਹਾ ਲਾਉਂਦਾ ਹੈ, ਉਹ ਝੱਟ ਹੀ ਖਾਲੀ ਕਰ ਦਿੰਦਾ। ਉਹਨੂੰ ਖਾਲੀ ਕਰਨ ਲੱਗਿਆਂ ਸਮਾਂ ਨਹੀਂ ਲੱਗਦਾ। ਜਿਹੜੇ ਕਹਿੰਦੇ ਸੀ ਨਾ ਵੀ ਅਸੀਂ ਇੰਨੀ ਕੁ ਮਾਇਆ ਦੇ ਮਾਲਕ ਹੈ ਵੀ ਸਾਡੇ ਕੋਲ ਪਤਾ ਹੀ ਨਹੀਂ ਕਿੰਨੀ ਕੁ ਹੈ, ਉਹ ਵੀ ਛੱਡ ਕੇ ਭੱਜ ਗਏ। ਉਹ ਦੌੜ ਗਏ, ਸਾਰਾ ਕੁਝ ਛੱਡ ਕੇ ਹੀ ਆਪਣਾ ਜਾਣਾ ਪਿਆ ਉਹਨਾਂ ਨੂੰ, ਇੱਥੇ ਹੀ ਰਹਿ ਜਾਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਵੀ ਭੰਡਾਰ ਧਨ ਦਾ ਜਿੰਨਾ ਮਰਜ਼ੀ ਹੋਵੇ ਉਹਦਾ ਅਭਿਮਾਨ ਨਾ ਕਰ, ਇਹਨੂੰ ਚੰਗੇ ਪਾਸੇ ਲਾ ਸਕੋ, ਕੋਈ ਲੰਗਰ, ਕੋਈ ਸੇਵਾ, ਕੋਈ ਲੋੜਵੰਦਾਂ ਦੀ ਮਦਦ। ਮਾਲਕ ਨੇ ਇੱਕ ਸ਼ੇਣ ਜੀ ਖਾਲੀ ਕਰ ਦੇਣੇ, ਜਾਂ ਜਿਨ੍ਹਾਂ ਦੇ ਅੰਦਰ ਕੋਈ ਗੁਣਾਂ ਦਾ ਭੰਡਾਰ ਭਰਿਆ ਪਿਆ ਨਾ, ਅਤੇ ਜੇ ਉਹ ਆਪਣੇ ਗੁਣਾਂ ਦਾ ਮਾਣ ਕਰਨਾ ਵੀ ਮੇਰੇ ਕੋਲ ਬੜੇ ਗੁਣ ਹਨ, ਅਤੇ ਵਾਹਿਗੁਰੂ ਇੱਕ ਪਲ ਦੇ ਵਿੱਚ ਹੀ ਕਹਿੰਦੇ ਸਾਰੇ ਗੁਣ ਖੋਹ ਕੇ ਅੰਦਰੋਂ ਖਾਲੀ ਕਰ ਦਿੰਦਾ ਹੈ। ਤਾਜੀ ਰਥ ਤੁਖਾਰ, ਤਾਜੀ ਤੁਰਕਾਨ ਦੇਸ਼ ਦੇ ਇੱਕ ਜਾਤੀ ਹੈ ਘੋੜਿਆਂ ਦੀ, ਕਹਿੰਦੇ ਵੀ ਤਾਜੀ ਤੁਰਕਾਨ ਦੇਸ਼ ਦੇ ਘੋੜੇ ਰਥ ਚੰਗੇ ਚੰਗੇ, ਕਹਿੰਦੇ ਵੀ ਰਥ ਅਤੇ ਫਿਰ ਤੁਖਾਰ ਨਾਮ ਹੀ ਉਵੇਂ ਘੋੜਿਆਂ ਦੀ ਜਾਤੀ ਦਾ ਇੱਥੇ, ਪਰ ਪ੍ਰਕਰਨ ਮੁਤਾਬਕ ਤੁਖਾਰ ਤੋਂ ਭਾਵ ਹੈ ਊਠ। ਹਾਥੀ ਪਾਖਰੀ, ਫਿਰ ਹਾਥੀ, ਹਾਥੀਆਂ ਦੀਆਂ ਸਵਾਰੀਆਂ, ਪਾਖਰੇ ਹਾਥੀਆਂ ਦੇ ਉੱਤੇ ਕਹਿੰਦੇ ਜਿਹੜੀਆਂ ਉਹ ਅੰਬਾਰੀਆਂ ਹੁੰਦੀਆਂ ਨੇ, ਹੌਦੇ ਹੁੰਦੇ ਨੇ, ਜਾਂ ਪਾਖਰੇ ਨਾਮ ਜਿਹੜਾ ਹੈ ਕਾਠੀਆਂ ਵਾਲੇ ਘੋੜਿਆਂ ਦੀ ਸੈਨਾ ਫੌਜ, ਜਾਂ ਪਾਖਰੇ ਸੈਨਾ ਕਾਠੀਆਂ ਵਾਲੀ ਫੌਜ, ਇਹਦਾ ਇਹ ਅਖਰੀ ਅਰਥ ਨੇ। ਭਾਵ ਅਰਥ ਜਿਵੇਂ ਸਮਝਣਾ ਹੋਵੇ ਵੀ ਜਿਵੇਂ ਕਹਿੰਦਾ ਨਾ ਮੇਰੇ ਕੋਲ ਆਹ ਮੋਟਰਸਾਈਕਲ, ਮੇਰੇ ਕੋਲ ਆਹ ਕਾਰ, ਮੈਂ ਆਹ ਗੱਡੀ ਲੈ ਲਈ, ਕਈ ਇਹੋ ਜਿਹੇ ਉਹ ਕਹਿੰਦੇ ਸਾਡੇ ਕੋਲ ਆਪਣਾ ਹੀ ਹੈਲੀਕਾਪਟਰ, ਕਈ ਜਹਾਜ਼, ਇਹ ਜਿਹੜਾ ਸਾਰਾ ਕੁਝ ਵੇਖ ਕੇ ਤੂੰ ਮਾਣ ਕਰਦਾ ਹੈ, ਇਹ ਪਾਤਸ਼ਾਹ ਕਹਿੰਦੇ ਕਿਸੇ ਕੰਮ ਨਹੀਂ ਆਉਣਾ ਤੇਰਾ। ਬਾਗ ਮਿਲਖ ਘਰ ਬਾਰ, ਫਿਰ ਬਾਗ ਬਗੀਚੇ ਲਾਉਂਦਾ ਹੈ, ਟਹਿਲਦਾ ਵੀ ਬੜੀਆਂ ਸੋਹਣੀਆਂ ਬਗੀਚੀਆਂ ਲਾਈਆਂ ਨੇ। ਮਿਲਖ ਨਾਮ ਹੈ ਜਗੀਰਾਂ ਦਾ, ਆਪਣੇ ਆਪ ਨੂੰ ਜਗੀਰਦਾਰ ਕਹਾਉਂਦਾ, ਮੇਰੀ ਇੰਨੀ ਜਗੀਰ ਹੈ, ਇੰਨੀ ਧਰਤੀ ਹੈ, ਆਪਾਂ ਐਡੇ ਵੱਡੇ ਮਾਲਕ ਹਾਂ, ਅਤੇ ਘਰ ਬਾਰ ਅਤੇ ਕਹਿੰਦੇ ਵੀ ਜਿਹੜੇ ਸੋਹਣੇ ਸੋਹਣੇ ਬਾਰ ਦਰਵਾਜ਼ੇ ਅਤੇ ਦਰਵਾਜ਼ਿਆਂ ਵਾਲੇ ਪੱਕੇ ਦਰਵਾਜ਼ਿਆਂ ਵਾਲੇ ਜਿਹੜੇ ਘਰ ਹਨ, ਕਿੱਥੇ ਸਿਆਪਣੇ। ਮਹਾਰਾਜ ਸਾਹਿਬ ਜੀ ਕਹਿੰਦੇ ਵੀ ਜੇ ਤੂੰ ਇਹ ਸਾਰਾ ਕੁਝ ਆ ਜਿੰਨਾ ਕੁਝ ਵੀ ਪਿੱਛੇ ਗਿਣਾਇਆ ਏ ਵੀ ਇਹਦਾ ਮਾਲਕ ਵੀ ਹੋਵੇਂ, ਅਤੇ ਉੱਥੇ ਜਾ ਕੇ ਜਦੋਂ ਦਰਗਾਹੇ ਜਾਣਾ ਵੀ ਉੱਥੇ ਦੱਸੇਗਾ, ਉੱਥੇ ਕਿੱਥੇ ਸਿਆਪਣੇ, ਉੱਥੇ ਕਿੱਥੇ ਸਜਾਣੇ ਜਾਣਗੇ, ਉੱਥੇ ਨਹੀਂ ਕਿਸੇ ਨੇ ਤੈਨੂੰ ਜਗੀਰਦਾਰ, ਠਾਣੇਦਾਰ, ਰਾਜਾ, ਸੋਹਣੇ ਘਰ ਵਾਲਾ ਉੱਥੇ ਨਹੀਂ ਕਿਸੇ ਨੇ ਮੰਨਣਾ, ਉੱਥੇ ਤਾਂ ਉਹਨਾਂ ਪੁੱਛਣਾ ਵੀ ਨਾਮ ਕਿੰਨਾ ਜਪਿਆ ਤੂੰ, ਗੱਲ ਉਹ ਕਰ, ਇਹ ਨਾ ਦੱਸ ਵੀ ਤੇਰੀ ਪੈਲੀ ਕਿੰਨੀ ਹੈ। ਇੱਥੇ ਤਾਂ ਪੈਲੀ ਪੁੱਛ ਕੇ ਸਰ ਜਾਂਦਾ, ਕਹਿੰਦੇ ਇਹ ਨਾ ਦੱਸ ਵੀ ਤੇਰਾ ਘਰ ਕਿੰਨਾ ਪੱਕਾ ਹੈ, ਨੌਕਰੀ ਸਰਕਾਰੀ ਹੈ, ਜਾਂ ਤੇਰੀ ਕਿੱਡੀ ਕੁ ਤੇਰੀ ਤੇਰੇ ਕੋਲ ਜ਼ਮੀਨ ਜਾਇਦਾਦ ਹੈ, ਬੈਂਕ 'ਚ ਬੈਲੈਂਸ ਕਿੰਨਾ। ਉਹਨਾਂ ਨੇ ਕਹਿਣਾ ਵੀ ਇੱਥੇ ਨਾਮ ਦੱਸ ਤੂੰ ਕਿੰਨਾ ਜਪ ਕੇ ਆਇਆ, ਅਸੀਂ ਤਾਂ ਉਹ ਵੇਖਣਾ। ਜੇ ਸੜਕ ਦੇ ਬਹਿਣ ਵਾਲੇ ਨੇ ਨਾਮ ਜਪਿਆ ਹੋਊਗਾ, ਸਾਡੇ ਲਈ ਤਾਂ ਉਹੀ ਮਹਾਰਾਜਾ ਬਾਦਸ਼ਾਹ ਏ, ਅਤੇ ਜੇ ਮਹਿਲਾਂ ਵਿੱਚ ਰਹਿਣ ਵਾਲਾ ਨਾਮ ਜਪੂਗਾ ਤਾਂ ਸਾਡੇ ਲਈ ਉਹ ਵੀ ਬਾਦਸ਼ਾਹ, ਜਿਵੇਂ ਜਨ ਕਰਕੇ ਹੋਏ ਨੇ ਰਾਜੇ। ਸੋ ਇਸ ਕਰਕੇ ਕਹਿੰਦੇ ਕਿੱਥੇ ਸਿਆਪਣੇ, ਉਹ ਕਿੱਥੇ ਸਜਾਣੇ ਜਾਣਗੇ, ਭਾਵ ਕੁਝ ਵੀ ਨਹੀਂ ਉਹਨਾਂ ਨੂੰ ਮੰਨਦੇ ਉੱਥੇ। ਉਹ ਕਹਿੰਦੇ ਤੇਰੇ ਵਰਗੇ ਕਈ ਆਏ ਕਈ ਗਏ, ਚੱਲ ਜਾ ਕੇ ਹਿਸਾਬ ਕਿਤਾਬ ਦੇ ਪਹਿਲਾਂ। ਸੋ ਇਹ ਵੀ ਪਾਠ ਕਰਦੇ ਨੇ। ਦੂਜਾ ਪਾਠ ਬਾਗ ਮਿਲਖ ਘਰ ਬਾਰ, ਕਿੱਥੇ ਸੇ ਆਪਣੇ, ਕਿੱਥੇ ਸੇ ਆਪਣੇ, ਸੇ ਨੂੰ ਵੱਖਰਾ ਕਰਕੇ ਕਹਿੰਦੇ ਵੀ ਇਹ ਜਿਹੜੀਆਂ ਚੀਜ਼ਾਂ 'ਚ ਕਾਹਦਾ ਮਾਣ ਕਰਦਾ ਹੈ, ਕਿੱਥੇ ਸੇ, ਉਹ ਸਾਰੇ ਕਿੱਥੇ ਆਪਣੇ ਨੇ, ਇਹ ਕਦੇ ਆਪਣੇ ਨੇ। ਮਹਾਰਾਜ ਕਹਿੰਦੇ ਕੁਝ ਨਹੀਂ ਆਪਣਾ, ਬੈਲੈਂਸ ਇੱਥੇ ਪਿਆ ਰਹਿ ਜਾਂਦਾ, ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ। ਇਹ ਕਦੇ ਬੰਦੇ ਦੇ ਆਪਣੇ ਨਹੀਂ ਹਨ, ਕੋਈ ਵੀ ਚੀਜ਼ ਨਾਲ ਨਿਭਣ ਵਾਲੀ ਨਹੀਂ। ਜੇ ਨਾਲ ਜਾਂਦੀਆਂ ਹੁੰਦੀਆਂ ਨਾ ਤਾਂ ਸਾਧ ਸੰਗਤ ਆ ਸੰਸਾਰ ਵਿੱਚੋਂ ਕਈ ਕੁਝ ਹੁਣ ਨੂੰ ਗਾਇਬ ਹੋਇਆ ਹੁੰਦਾ, ਕਿਉਂਕਿ ਕਈ ਲੋਕ ਇਹੋ ਜਿਹੇ ਭੁੱਖੇ ਹੁੰਦੇ ਨੇ ਕਰੂ ਬਾਦਸ਼ਾਹ ਵਰਗੇ, ਜਿਹਨੇ ਮੁਰਦਿਆਂ ਦੇ ਮੂੰਹ 'ਚੋਂ ਪੈਸੇ ਕਢਾਲੇ ਸਨ, ਜਦੋਂ ਗਾਂਹ ਜਾਣਾ ਸੀ ਉਹ ਕੁਝ ਛੱਡ ਕੇ ਜਾਂਦਾ, ਉਹਨੇ ਸਾਰਾ ਕੁਝ ਹੀ ਲੈ ਜਾਣਾ ਸੀ ਨਾਲ।
ਨਾਲ ਹੀ ਲੈ ਜਾਂਦੇ ਉਹ ਲੋਕ ਜਿਨ੍ਹਾਂ ਨੂੰ ਹੁੰਦਾ ਨਾ ਵੀ ਮੈਂ ਮਾਲੀ ਮਾਰੀ ਰੱਖਾਂ ਵੀ ਸਭ ਕੁਝ ਮੇਰੇ ਕਬਜ਼ੇ 'ਚ ਹੀ ਹੋਵੇ, ਜੇ ਨਾਲ ਕੁਝ ਜਾਂਦਾ ਹੁੰਦਾ ਉਹਨਾਂ ਤੁਹਾਨੂੰ ਦੁਨੀਆਂ 'ਚ ਛੱਡ ਕੇ ਹੀ ਕੁਝ ਨਹੀਂ ਸੀ ਜਾਣਾ, ਸਭ ਕੁਝ ਲੈ ਜਾਣਾ ਸੀ। ਮਹਾਰਾਜ ਕਹਿੰਦੇ ਵੀ ਵੇਖ ਲਾ ਪਿਆਰੇ ਆ ਕਿੱਥੇ ਆਪਣੇ ਬਣਦੇ ਆ, ਕੁਝ ਨਹੀਂ ਆਪਣਾ ਹੋਣਾ। ਤੰਬੂ ਪਲੰਘ ਨਿਵਾਰ, ਫਿਰ ਤੰਬੂ ਸੋਹਣੇ ਸੋਹਣੇ ਤੰਬੂ ਲਾਉਣਾ ਹੈ, ਪਲੰਘ ਨਿਵਾਰੀ, ਪਲੰਘ ਦੇ ਉੱਤੇ ਬੈਠ ਕੇ ਸੋਹਣੀਆਂ ਸੇਜਾਂ ਦਾ ਮਾਣ ਕਰਦਾ ਵੀ ਨਿਵਾਰੀ ਪਲੰਘ ਹਨ। ਸਰਾਈ ਚ ਲਾਲ ਦੀ, ਸਰਾਏ ਚ ਲਾਲਤੀ, ਲਾਲਤੀ ਇੱਕ ਕੱਪੜਾ ਜਿਹਾ ਹੁੰਦਾ ਏ, ਕਹਿ ਦਿੰਦੇ ਆ ਇਹਨੂੰ ਰੇਸ਼ਮ ਵਰਗਾ ਹੀ ਕਹਿ ਦਿੰਦੇ ਆ, ਉਂਝ ਹੁੰਦਾ ਥੋੜ੍ਹਾ ਮੋਟਾ ਜਿਹਾ, ਇਹਦੀਆਂ ਕਨਾਤਾਂ ਜਿਹੀਆਂ ਬਣਦੀਆਂ ਹਨ, ਪਹਿਲਾਂ ਲਾਲ ਦੇ ਰੰਗ ਦੀਆਂ ਕਨਾਤਾਂ ਤਾਣਦੇ ਵੀ ਬੜੀਆਂ ਸੋਹਣੀਆਂ, ਭਾਵ ਅਰਥ ਆ ਵੀ ਚਮਕੀਲੇ ਕੱਪੜਿਆਂ ਦੀਆਂ ਕਨਾਤਾਂ ਲਾ ਲਵੇਂ, ਤੰਬੂ ਲਾ ਲਵੇਂ, ਸੋਹਣੇ ਡੇਰੇ ਲਾ ਲਵੇਂ, ਇਹ ਜਿਹੜੇ ਪਲੰਘਾਂ 'ਤੇ ਸੋਹਣੀਆਂ ਸੇਜਾਂ 'ਤੇ ਚੰਗੇ ਚੰਗੇ ਕਹਿੰਦੇ ਵੀ ਆਸਣਾਂ 'ਤੇ ਮਾਣ ਕਰਦਾ ਹੈ, ਇਹ ਸਭ ਕੁਝ ਰਹਿ ਜਾਣਾ ਏ। ਨਾਨਕ ਸੱਚ ਦਾਤਾਰ, ਪਾਤਸ਼ਾਹ ਜੀ ਕਹਿੰਦੇ ਫਿਰ ਰਹਿਣਾ ਕਿੰਨੇ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਨਾਨਕ ਸੱਚ, ਸੱਚ ਨੇ ਰਹਿਣਾ ਹੈ, ਸੱਚ ਕੌਣ ਹੈ, ਵਾਹਿਗੁਰੂ, ਵਾਹਿਗੁਰੂ ਨੇ ਰਹਿਣਾ ਹੈ। ਨਾਨਕ ਸੱਚ ਦਾਤਾਰ, ਉਹ ਦਾਤਾਰ ਜਿਹਨੇ ਚੀਜ਼ਾਂ ਦਿੱਤੀਆਂ ਨੇ ਉਹਨੇ ਰਹਿਣਾ ਹੈ, ਇਹ ਦਾਤਾਂ ਵੇਖ ਕੇ ਤੂੰ ਤਾਂ ਭੁਲਾਤਾ ਨਾ ਰੱਬ, ਗੁਰੂ ਨਾਨਕ ਸਾਹਿਬ ਕਹਿੰਦੇ ਸੱਚ ਰਹੂਗਾ, ਸੱਚਾ ਜੋ ਦਾਤਾਂ ਦੇਣ ਵਾਲਾ ਦਾਤਾਰ ਵਾਹਿਗੁਰੂ, ਉਹ ਸਦਾ ਕਾਇਮ ਰਹੇਗਾ। ਸੇਨਾਖਤ ਕੁਦਰਤੀ, ਹਾਂ ਜੋ ਕੁਦਰਤੀ, ਕੁਦਰਤ ਸ਼ਕਤੀ ਦਾ ਮਾਲਕ ਹੈ, ਜਿਹਦੀ ਸ਼ਨਾਖਤ ਕੀ ਹੈ, ਪਹਿਚਾਣ ਕੁਦਰਤੀ ਕੁਦਰਤ ਦੁਆਰਾ ਹੁੰਦੀ ਹੈ। ਕੁਦਰਤ ਦੁਆਰਾ ਪਛਾਣ ਕਿਹਨਾਂ ਨੂੰ ਹੁੰਦੀ ਹੈ, ਇੱਕ ਤਾਂ ਇਹ ਜਿਵੇਂ ਕੁਦਰਤ ਦੀ ਖੂਬਸੂਰਤੀ ਵੇਖੀ, ਇੱਕ ਤਾਂ ਉਹਦੇ ਵਿੱਚ ਹੀ ਮਦ ਹੋਸ਼ ਹੋ ਗਏ, ਆ ਸਰੀਰ ਵੀ ਤਾਂ ਕੁਦਰਤੀ ਹੈ, ਵੀ ਸਰੀਰਾਂ ਦੀ ਸੁੰਦਰ ਵੇਖ ਸੁੰਦਰਤਾ ਵੇਖ ਕੇ ਜਾਂ ਹੋਰ ਕਿਸੇ ਵਸਤੂ ਦੀ ਸੁੰਦਰਤਾ ਵੇਖ ਕੇ ਉਹਦੇ ਵਿੱਚ ਹੀ ਫਸ ਗਏ, ਪਰ ਇੱਕ ਉਹ ਨੇ ਜਿਹੜੇ ਸੁੰਦਰਤਾ ਦੇ ਵਿੱਚ ਜਿਹੜਾ ਹੈ, ਜਿਹਨੇ ਸੁੰਦਰਤਾ ਬਣਾਈ ਹੈ, ਕਈ ਤਾਂ ਕਹਿੰਦੇ ਵੀ ਵੇਖੋ ਕਿੱਡਾ ਸੋਹਣਾ ਪਹਾੜ ਹੈ, ਕਿੱਡੀ ਸੋਹਣੀ ਥਾਂ ਹੈ, ਕਿੱਡਾ ਸੋਹਣਾ ਮਨੁੱਖ ਹੈ, ਉਹ ਤਾਂ ਉੱਥੋਂ ਤਾਂ ਹੀ ਹੈ, ਪਰ ਇੱਕ ਉਹ ਨੇ ਕਹਿੰਦੇ ਵੇਖੋ ਵੀ ਵਾਹਿਗੁਰੂ ਦੀ ਜਿਹੜੀ ਕੁਦਰਤ ਹੈ ਕਿੱਡੀ ਸੋਹਣੀ ਹੈ, ਅਤੇ ਉਹ ਆਪ ਕਿੱਡਾ ਦਿਆਲੂ ਹੋਵੇਗਾ ਜਿਹਨੇ ਸਭ ਕੁਝ ਬਣਾਇਆ ਹੈ। ਉਹ ਕੁਦਰਤ ਦੇ ਰਾਹੀਂ ਕਾਦਰ ਨੂੰ ਵੇਖਦੇ ਨੇ, ਸ਼ਨਾਖਤ ਕਰਦੇ ਨੇ, ਉਹ ਇਹ ਜਾਣਦੇ ਹਨ ਵੀ ਕੁਦਰਤ ਕਰਕੇ ਵਸਿਆ ਸੋਏ, ਵੀ ਇਹ ਆਪਣੀ ਸ਼ਕਤੀ ਦੁਆਰਾ ਜਗਤ ਨੂੰ ਪੈਦਾ ਕਰਕੇ ਇਹਦੇ ਵਿੱਚ ਵਾਹਿਗੁਰੂ ਵਸ ਰਿਹਾ ਹੈ। ਉਹ ਕੁਦਰਤ ਦੇ ਵਿੱਚ ਪਰਮੇਸ਼ੁਰ ਨੂੰ ਵੇਖਦੇ ਨੇ, ਵਾਹਿਗੁਰੂ ਨੂੰ ਵਸਦਾ ਵੇਖਦੇ ਹਨ, ਕੁਦਰਤ ਦੀ ਖੂਬਸੂਰਤੀ ਦੇ ਰਾਹੀਂ ਉਹ ਵਾਹਿਗੁਰੂ ਦੀ ਸਿਫਤ ਕਰਦੇ ਹਨ। ਸ਼ਨਾਖਤ ਕੁਦਰਤੀ, ਕਹਿੰਦੇ ਵੀ ਉਹ ਕੁਦਰਤ ਦੀ ਸ਼ਕਤੀ ਦੇ ਮਾਲਕ ਨੂੰ ਉਹਦੀ ਕੁਦਰਤ ਦੇ ਵਿੱਚੋਂ ਪਛਾਣ ਲੈਂਦੇ ਹਨ, ਉਹ ਸੱਚਾ ਰਹਿਣ ਵਾਲਾ ਹੈ, ਅਤੇ ਕੁਦਰਤ ਦੇ ਰਾਹੀਂ ਉਸ ਪਰਮੇਸ਼ੁਰ ਨੂੰ ਵੇਖਣਾ ਚਾਹੀਦਾ ਹੈ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਇਹਦੇ ਵਿੱਚ ਜਗਤ ਦੀ ਅਨਸਥਿਰਤਾ ਦਿਖਾਈ ਹੈ, ਵੀ ਜਗਤ ਵਿੱਚ ਕੋਈ ਸਥਿਰ ਨਹੀਂ, ਸਦਾ ਰਹਿ ਸਕਦਾ, ਸਭ ਕੁਝ ਢਹਿ ਜਾਣਾ, ਨਾਸ ਹੋ ਜਾਣਾ, ਇੱਕ ਸੱਚ ਨੇ ਰਹਿਣਾ ਹੈ, ਅਤੇ ਇੱਕ ਸੱਚੇ ਪਰਮੇਸ਼ੁਰ ਨੂੰ ਜਿਹੜੇ ਜਾਣਨ ਵਾਲੇ ਹਨ ਉਹ ਸਦਾ ਰਹਿਣਗੇ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਵਾਹਿਗੁਰੂ ਦਾ ਨਾਮ ਰਹੇਗਾ, ਰਾਮ ਪਰਮੇਸ਼ੁਰ ਰਹੇਗਾ, ਨਾਮ ਜਪਣ ਵਾਲੇ ਰਹਿਣਗੇ, ਗੁਰੂ ਪਰਮੇਸ਼ੁਰ ਦਾ ਉਪਦੇਸ਼ ਦੇਣ ਵਾਲਾ ਰਹੂਗਾ, ਅਤੇ ਨਾਮ ਜਪਣ ਵਾਲੇ ਸੰਤ ਭਗਤ ਸਦਾ ਕਾਇਮ ਰਹਿਣਗੇ, ਬਾਕੀ ਸਭ ਕੁਝ ਨਾਸ ਹੋ ਜਾਣਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਹ ਪਰਮ ਪਵਿੱਤਰ ਉਪਦੇਸ਼ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ, ਸਤਿਗੁਰੂ ਦੇ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਇਹਦੇ ਵਿੱਚ ਮਹਾਰਾਜ ਨੇ ਮੁਸਲਮਾਨ ਦੇ ਪੱਕੇ ਲੱਛਣਾਂ ਦੇ ਬਹਾਨੇ ਸਾਰਿਆਂ ਨੂੰ ਧਰਮ ਦੇ ਪੱਕੇ ਗੁਣ ਦੱਸੇ ਨੇ ਵੀ ਕਿਹੜੇ ਗੁਣ ਹੋਣ ਅਤੇ ਪੱਕਾ ਧਰਮੀ ਕੋਈ ਕਹਾ ਸਕਦਾ ਏ। ਆਪਾਂ ਵੀ ਗੁਰੂ ਦਾ ਉਪਦੇਸ਼ ਕਮਾ ਕੇ ਪੱਕੇ ਧਰਮੀ ਬਣੀਏ, ਅਖੌਤੀ ਧਰਮੀ ਬਣ ਕੇ ਅਤੇ ਧਰਤੀ 'ਤੇ ਭਾਰ ਨਾ ਪਾਈਏ, ਇਹ ਗੁਰੂ ਕੋਲੋਂ ਦਾਤ ਮੰਗਿਆ ਕਰੀਏ। ਸਤਿਗੁਰਾਂ ਹੀ ਕਿਰਪਾ ਕਰਨੀ, ਮਹਾਰਾਜ ਜੀ ਤੋਂ ਰਹਿਮਤ ਕਰਨਗੇ ਤਾਂ ਸੱਚ ਧਰਮ ਦੀ ਸਾਨੂੰ ਦਾਤ ਪ੍ਰਾਪਤ ਹੋਵੇਗੀ। ਤੰਬੂ ਪਲੰਘ ਨਿਵਾਰ, ਸਰਾਈ ਚੀ ਲਾਲ ਦੀ, ਨਾਨਕ ਸੱਚ ਦਾਤਾਰ।
सियनाखत कुदरती। वाहे गुरु जी का खालसा, वाहे गुरु जी की फतेह। खलो जो कोई ना।